ਕਹਿੰਦੇ ਤਕਰੀਬਨ 40 ਸਾਲ किसी ना रेड़का ही नहीं हुंदा ग्राहां जत्थेबंदी का की रेड़का होना हुण उह कहिंदे कुछ बंदियां दी निजी लगती आ जमीन आपस में खरीदन का करके तुहानूं भी कहिंदे आ ते कुछ उह कहिंदे आ भी बंदे बाबिआं तों थोड़ा जिहा माया मोया लैण नूं करदे किन्नी क सच्चाई है अज तक एक रुपया साढ़े घर के साबित कर दें जे रिश्वत आया हो जड़े बंदे गल्ला करते ना पैसे लैन वालिया जा इधर दियाँ सानू ये कि सानू पहला भी ये भी बाबा जेड़ा ये खेड़ खेडूगा ये भी लोग जेड़े आ पानी मंगना जी हक साहब का हक आफसर की तो या सरकार की ढिल मट सी बी अं किसान का किसानों का टकरा करावे वो कुछ हद तक वो इस गल कामयाब होंगे जिंदे आ पर असी नहीं करा साहब एक मैं ये भी दसो वह कहें बाबे का तो ये मसला ही नहीं उ ना ले जाते बाबे की नहीं कहते कोई गल बाबा जी तो कहें भी भावें सड़क बढ़ के बना लो भले जिथे मर्जी बना लो सानू की अभी तो साधु साधा गल साफ है जी जिदा दो घंटे रोड जाम तीन घंटे रोड जाम किया है जेड़े बाबा जोरा साहब आ जो चिट्टे बाने के रेंदे आ उस दिन निरपक्ष हो गया जो कहता मेरा कोई लागा देगा नहीं गा जो अभी फैसला किया ढाई घंटे तीन घंटे रोड जाम करके मुड़के सूए से आए हैं वह सूआ सा खाली कराने की खातरा पर साह जो चिट्टे बाने के रेंदे आदि गुंडे जोड़े रफल लेके सामने आ गए तो सानू भी पता लग्या भी आप कम नहीं करना जो साह करा चाहता है भी इतने गोली चल जाए सूए का मसला बिच ही रह जाए बनावे सूआ सही दिशा च बनावे साड़ी लड़ाई उन्ना चिर जारी आ जिन्ना चिर रस्सी ना रस्सी मिला के पुल तो पुल ती सीधी सड़क नहीं बनती असी चिट्टे दुध धोते हाँ जे कोई एक रुपये का भी कर दे भी यह तरह है उदों असी देनदार होवोंगे इन्हां लोकां दी कचहरी विच खड़ के आपदा मूँह आप काला करांगे सत श्री अकाल तुसीं देख रहे हो डी फाइव चैनल पंजाबी ते मैं हाँ चमकौर सिंह लुप्पो दर्शको तुहानूं पता है लंबे समय तो लैके तकरीबन 70-75 दिन तो उपर हो गया है बदनी कला रजवाहा है जिहड़ा कि बदनी कला तो रौके कला बीड़ रौके जवाहर सिंह वाला तक कुछ खोटियां दे खेत है इत्थों तक पानी जांदा पर वह जो बदनी कला ठाठ दे कोले पहला बाबे ने उच्चा करके बनाता सी
ते तकरीबन 40 साल हो गए गा पानी नहीं सी गया। किसान कोई नहीं बोलिया कि बाबे ने पक्का उच्चा करके बनाता यार साढ़े पानी नहीं जाता, कोई सरकार ना जा जत्थेबंदी ना मिल के रौला पाउंदे तां कि उन्हां दे खेतों तक पानी जाता। हुण पक्का सूआ बनता तो इत्थे आके बिंग पैंदा, बाबे ने सड़क बनाई हुई है क्योंकि जिहड़ा किसान वाला पासा उधर नूं जिहड़ा सूआ वो एकदम धक्कता उत्थे मोड़ पैंदा जबरदस्त। तो किसान जत्थेबंदी कहिंदी इहनूं सीधा करके बनाया जाए क्योंकि जदों श्रोमणी अकाली दल बादल दा राज सी, बाबे दी सियासी पहुँच सी, बीबी हरसिमरत कौर कते आके झाड़ू लाउंदी सी, कदे सुखबीर बादल आउंदा सी, ते जिहड़े दूजे जत्थेदार सी उह तां लाइन च लगे लैंदे कदों बाबा जी बाज मारन ते सानूं मिश्री दा प्रसाद मिले। उदों इह सड़कां बणियां, पुलां नूं पैसे मंजूर होए, जत्थेबंदी सारे प्रूफ कढ़ाई बैठी आ। पुल अंग्रेज़ां वेले दा बणिया पर उदों सन दे विच पुल नूं पैसे बहुत वेरी आ गए, कहिंदे हुण ला देंगे, सड़क बण गई पुल क्यों नहीं बणिया सी, कागज़ां दे विच बणिया होया। सो आपां सारी गलबात करदे आ क्योंकि हुण दूजे पासे काम इह हो गया, तीन पिंडां दे जिहड़े लोक है किसान है उहनां नूं होके दे के मुनियादी करा के कट किया जा रहा भी भारतीय किसान यूनियन एकता उगराहां दे बदनी दे कुछ आगू आ जिन्हां दी निजी रंजिश आ, कुछ पैसे लैण लई बैठे आ, वह पानी नहीं अगे आउण दिंदे। सो आपां उह कहिंदे चल के पानी लैके आईए, वह मामला हुण उह पिंडां दे लोक भी आए बैठे तीन दिनां दे, आपां उहनां नाल भी गलबात कीती सी ते जत्थेबंदी दा अज पक्ष लैंदे आ। अपने नाल जिला प्रधान भी आ, ब्लाक प्रधान भी आ, ते इत्थे इकाई दे तो अपने नाल इकाई प्रधान जगजीत सिंह आ गलबात करदे आ। प्रधान जी इन्ने दिन हो गए बैठिया नूं, सुनवाई नहीं सी हुंदी, हुण उत्थे बैठे ने किसान आ के कहिंदे पिंडां दे, उह कहिंदे असीं बस बना के उड़ जाणी, की मुद्दा हुण कित्थे गल खड़ी थोड़े ना उह किसानां दी कोई गलबात हुई आ, पहले इहदे बारे दस्सो। साडा जी ये जिहड़ा मसला सूए दा इह साडे कोले पहुँच कीती सीगी खेतां दे किसानां ने, बई जी जिहड़ा इह पड़ड़ी आ कुछ तां 2010 दे विच अकाली सरकार वेले इहनूं कट के ते साडी पड़ड़ी आ जिहड़ी खेतां वाली उहनूं कट के ते दूजे सड़क नाल जोड़ता ते सूए नूं विच टेढ पाती सी इहनां ने, बई जत्थेबंदी साडी इस विशे ते मदद करे। ते जत्थेबंदी ने जाके जदों इहदी सारी पड़ताल कीती ਤਾਂ ਅਸੀਂ ਉਹ SDO ਸਾਹਿਬ ਨੂੰ ਮਿਲੇ ਹਾਂ ਤਾਂ ਉਹ ਕਹਿੰਦੇ ਜੀ ਵੀ ਇਹ ਤਾਂ ਐਂ ਚੱਲੂਗਾ, ਜਿਸ ਕਰਕੇ ਜਥੇਬੰਦੀ ਨੇ ਫਿਰ ਉਹਨਾਂ ਦਾ ਘਰਾਓ ਕੀਤਾ। ਘਰਾਓ ਕਰਨ 'ਤੇ ਉਹਨਾਂ ਨੇ ਭਰੋਸਾ ਦਵਾਇਆ ਵੀ ਤੁਹਾਡੀ ਸਵੇਰੇ ਮੁਲਾਕਾਤ ਐਕਸੀਅਨ ਸਾਹਿਬ ਆਉਣਗੇ ਅਤੇ ਉਹ ਸਾਡਾ ਮੰਗ ਪੱਤਰ ਵੀ ਲੈਣਗੇ, ਸਾਰਾ ਕੁਛ ਕਰਨਗੇ, ਜਿਹਦੇ ਵਾਸਤੇ ਆ ਸਾਨੂੰ ਜੀ 77 ਦੇ 75 ਦਿਨ ਹੋ ਗਏ ਆ ਜੇ ਬੈਠਿਆਂ ਨੂੰ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਸਮੇਂ ਸਮੇਂ 'ਤੇ MLA ਵੀ ਆਇਆ, ਅਧਿਕਾਰੀ ਵੀ ਆਏ, ਸਿਰਫ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਗਏ ਆ, ਇਹ ਜੀ ਆਏ ਹਾਂ ਜੀ, ਇਹ ਜਾਵਾਂ, ਇਹ ਮਨਜ਼ੂਰੀਆਂ ਲਈਆਂ ਗਈਆਂ, ਮਨਜ਼ੂਰੀ ਉੱਥੇ ਕੋਈ ਨਹੀਂ ਲਈ ਗਈ ਜੀ। ਅੱਜ ਕੱਲ੍ਹ ਸਾਡਾ DC ਸਾਹਿਬ ਨਾਲ ਮੁਲਾਕਾਤ ਹੋਈ ਆ ਜਥੇਬੰਦੀ ਦੇ ਆਗੂਆਂ ਦੀ, ਜਿਹਦੇ ਵਿੱਚ DC ਸਾਹਿਬ ਤੋਂ ਇਹ ਮੰਗ ਪੱਤਰ ਕੀ ਮੰਗ ਕੀਤੀ ਵੀ ਜਿਹੜਾ ਇਹ ਮਨਜ਼ੂਰੀ ਦਾ ਸਾਨੂੰ ਉਹ ਦਿੱਤੀ ਜਾਵੇ ਕਾਪੀ, ਜਿਹੜੀ ਅਧੂਰੀ ਦਿੱਤੀ ਹਜੇ ਸਾਨੂੰ ਉਹਨਾਂ ਨੇ ਨਹਿਰ ਵਿਭਾਗ ਨੇ, ਜਿਹਦੇ 'ਚ ਇਹਨਾਂ ਨੇ ਲਿਖਿਆ ਵੀ ਇਹਦੇ 'ਚ ਇੱਕ ਪਹਿਲਾਂ ਲਿੰਕ ਰੋਡ ਸੀ ਸੱਜੇ ਪਾਸੇ, ਹਾਲਾਂਕਿ ਉੱਥੇ ਕੋਈ ਲਿੰਕ ਰੋਡ ਨਹੀਂ, ਸਿਰਫ ਇੱਕ ਡੰਡੀ ਸੀ ਲੰਘਣ ਵਾਲੀ, ਖੱਬੇ ਪਾਸੇ ਪਰੜਾ ਸੀ 12-14 ਫੁੱਟ ਦਾ ਜਿਹੜਾ ਬਾਬਾ ਖਾ ਗਿਆ ਸਾਰਾ ਹੀ। ਹੁਣ ਜਿਹੜਾ ਉੱਥੇ ਇੱਕ ਤਾਂ ਇਹਨਾਂ ਨੇ ਇਹ ਝੂਠ ਮਾਰਿਆ ਜੀ, ਇਹ ਸਾਡਾ ਕੋਲ ਸਾਰਾ ਰਿਕਾਰਡ ਆ। ਦੂਜਾ ਇਹਨਾਂ ਨੇ ਕਿਹਾ ਜੀ ਕਿ ਜਿਹੜਾ ਰਜਵਾਹਾ ਇਹਦੇ ਆਪਣਾ ਮੁੱਖ ਮੰਤਰੀ ਦੇ ਦੇਸ਼ਾਂ ਨਾਲ ਇਹ ਜਿਹੜੀ ਮਨਜ਼ੂਰੀ ਮਿਲੀ ਗਈ ਆ, ਜਿਹਦੇ 'ਚ ਇਹਨਾਂ ਨੇ ਕਿਹਾ ਜੀ ਬੀੜ ਬੱਧਨੀ ਬੱਧਨੀ ਤੋਂ ਬੀੜ ਬੱਧਨੀ ਰੋਕੇ ਰੋਡ ਤੱਕ ਜਿਹੜਾ ਪੌਲ ਆਉਂਦਾ ਬੀੜ ਬੱਧਨੀ ਵਾਲੀ ਸੜਕ 'ਤੇ ਉਹਨੂੰ ਚੌੜਾ ਕੀਤਾ ਜਾਊਗਾ ਅਤੇ ਚੌੜਾ ਕਰਕੇ ਉਹਨੂੰ ਨਵਾਂ ਬਣਾਇਆ ਜਾਊ, ਜਿਹਦੇ ਵਾਸਤੇ ਇਹਨਾਂ ਨੇ 37,69,000 ਰੁਪਈਆ ਰਕਮ ਜਿਹੜੀ ਉਹ ਜਾਰੀ ਹੋ ਗਿਆ, ਸਾਡੇ ਕੋਲ ਰਿਕਾਰਡ ਪਿਆ। ਉਹ ਪੁਲ ਤਾਂ ਜੀ ਹਜੇ ਤੱਕ ਬਣਿਆ ਹੀ ਨਹੀਂ, ਉਹ ਤਾਂ ਅੰਗਰੇਜ਼ਾਂ ਵੇਲੇ ਦਾ ਬਣਿਆ ਪਿਆ ਜਿਹੜਾ ਕਿ ਉਸ ਸਮੇਂ ਦੇ ਜਾਂ ਤਾਂ ਅਧਿਕਾਰੀ ਖਾ ਗਏ ਅਤੇ ਜਾਂ ਸਿਆਸਤਦਾਨ ਖਾ ਗਏ, ਇਸ ਕਰਕੇ ਅਸੀਂ ਇਹਦੀ ਜਾਂਚ ਦੀ ਮੰਗ ਕਰਦੇ ਹਾਂ ਜੀ। ਅਤੇ ਬਾਕੀ ਜਿਹੜਾ ਜੀ ਸਾਡੇ ਪਿੰਡਾਂ ਦੇ ਕਿਸਾਨ ਆ ਉਹਨਾਂ ਨੂੰ ਵੀ ਇਹਨਾਂ ਨੇ ਗੁੰਮਰਾਹ ਕਰਕੇ ਲਿਆਂਦਾ, ਬਈ ਖਣੀ ਜਥੇਬੰਦੀ ਪਾਣੀ ਰੋਕਦੀ ਆ। ਜਥੇਬੰਦੀ ਦਾ ਸੀਗਾ ਜੀ ਵੀ ਸੂਆ ਜਿਹੜਾ ਸਿੱਧਾ ਕਰਕੇ ਅਸੀਂ ਬਣਵਾਉਣਾ, ਉਹ ਸਾਡੀ ਅੱਜ ਵੀ ਮੰਗ ਆ ਔਰ ਅਸੀਂ ਸਿੱਧੇ ਵਾਸਤੇ ਲੜਾਈ ਆਪਦੀ ਜਾਰੀ ਰੱਖਾਂਗੇ। ਹਾਂਜੀ ਜੇ ਇੱਕ ਗੱਲ ਹੋਰ ਦੱਸੋ, ਉੱਥੇ ਕੱਲ੍ਹ ਨੌਜਵਾਨ ਸੀ ਜਿਹੜੇ ਪਿੰਡਾਂ ਦੇ, ਉਹਨਾਂ ਨੇ ਬੋਲਿਆ ਕਹਿੰਦੇ ਸਾਨੂੰ ਇਹ ਲੱਗਦਾ ਸੀ ਵੀ ਬਾਬੇ ਦਾ ਅਤੇ ਜਥੇਬੰਦੀ ਦਾ ਕੋਈ ਰੇੜਕਾ, ਜਥੇਬੰਦੀ ਦਾ ਤਾਂ ਕਿਸੇ ਨਾਲ ਰੇੜਕਾ ਹੀ ਨਹੀਂ ਹੁੰਦਾ, ਉਗਰਾਹਾਂ ਜਥੇਬੰਦੀ ਦਾ ਕੀ ਰੇੜਕਾ ਹੋਣਾ। ਹੁਣ ਉਹ ਕਹਿੰਦੇ ਕੁਝ ਬੰਦਿਆਂ ਦੀ ਨਿੱਜੀ ਲੱਗਦੀ ਆ, ਜ਼ਮੀਨ ਆਪਸ ਵਿੱਚ ਖਰੀਦਣ ਦਾ ਕਰਕੇ ਤੁਹਾਨੂੰ ਵੀ ਕਹਿੰਦੇ ਆ,
ਤੇ ਕੁਝ ਉਹ ਕਹਿੰਦੇ ਆ ਵੀ ਬੰਦੇ ਬਾਬਿਆਂ ਤੋਂ ਥੋੜਾ ਜਿਹਾ ਮਾਇਆ ਮੋਇਆ ਲੈਣ ਨੂੰ ਫਿਰਦੇ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ ਦੇਖੋ ਜੀ ਜਿਹੜਾ ਵਿਵਾਦ ਸੀਗਾ ਮੇਰਾ ਬਾਬੇ ਨਾਲ ਮੈਂ ਇਕਾਈ ਦਾ ਪ੍ਰਧਾਨ ਹਾਂ ਇਸ ਪਿੰਡ ਦੇ ਵਿੱਚ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹਾਂ ਦੀ ਇਕਾਈ ਚੱਲ ਰਹੀ ਆ ਕਿਸਾਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਇਦੋਂ ਵੱਡਾ ਪ੍ਰਮਾਣ ਪੱਤਰ ਅਸੀਂ ਨਹੀਂ ਦੇ ਸਕਦੇ ਸੀ ਆ ਗੁਰੂ ਘਰ ਖੜੇ ਹਾਂ ਜੇ ਅਸੀਂ ਬਾਬੇ ਨਾਲ ਨਿੱਜੀ ਜਾਂ ਮੈਂ ਰੱਖੀ ਹੋਵੇ ਕਿਤੇ ਤਾਂ ਦੇਹ 'ਚ ਕੀੜੇ ਪੈਣ ਇਦੋਂ ਵੱਡੀ ਮੈਂ ਕੋਈ ਨਹੀਂ ਦੇ ਸਕਦਾ ਬਾਕੀ ਜੇ ਮੰਨਣਾ ਨਾ ਮੰਨਣਾ ਉਹ ਲੋਕਾਂ ਦੇ ਆਪਦੇ ਵੱਸ ਹੁੰਦਾ ਬਾਕੀ ਮੇਰੇ ਪਿੰਡ ਤੋਂ ਪੜਤਾਲ ਕਰ ਲੈਣ ਵੀ ਸਾਡਾ ਪਰਿਵਾਰ ਕਿਹੋ ਜਿਹਾ ਸੀ 1940 ਦੇ ਵਿੱਚ ਮੇਰੇ ਦਾਦਾ ਜੀ ਥਾਣੇਦਾਰ ਸੀਗੇ ਰਿਟਾਇਰ ਤੇ 30 ਕਿੱਲੇ ਸਾਡੇ ਕੋਲ ਜ਼ਮੀਨ ਦੇ ਆ ਜੱਦੀ ਪੁਸ਼ਤੀ ਪਿਤਾ ਮੇਰਾ ਟੀਚਰ ਸੀ ਕੁੱਲ ਮਿਲਾ ਕੇ ਮੇਰਾ ਤਾਇਆ DSP ਰਿਟਾਇਰ ਹੋਇਆ ਪੰਜਾਬ ਪੁਲਿਸ ਦੇ ਵਿੱਚ ਅੱਜ ਤੱਕ 1 ਰੁਪਈਆ ਸਾਡੇ ਘਰ ਦੇ ਵਿੱਚ ਸਾਬਤ ਕਰਦੇ ਜੇ ਰਿਸ਼ਵਤ ਦਾ ਆਇਆ ਹੋਵੇ ਜਿਹੜੇ ਬੰਦੇ ਗੱਲਾਂ ਕਰਦੇ ਨਾ ਪੈਸੇ ਲੈਣ ਵਾਲੀਆਂ ਜਾਂ ਇੱਧਰ ਦੀਆਂ ਉਹ ਬੰਦੇ ਇੱਕ ਵਾਰ ਸਾਹਮਣੇ ਆ ਕੇ ਗੱਲ ਕਹਿ ਦੇਣ ਤੇ ਅਸੀਂ ਧੌਣ ਲਾਉਣ ਨੂੰ ਤਿਆਰ ਹਾਂ ਗੱਲਾਂ ਕਰਨੀਆਂ ਬਾਈ ਸੌਖੀਆਂ 30 ਕਿੱਲੇ ਤੋਂ ਸਾਡੇ ਪਰਿਵਾਰ ਤੋਂ 31 ਨਹੀਂ ਬਣੇ ਬਿਲਕੁਲ ਅਸੀਂ ਸਿਰਫ ਆਪਦੇ ਇਮਾਨਦਾਰ ਤੇ ਹੱਕ ਦੀ ਰੋਟੀ ਖਾਧੀ ਆ ਫਰੀਦਕੋਟ ਇੱਕ ਵੀ ਬੰਦਾ ਸਾਬਤ ਕਰ ਦੇਵੇ ਰਿਸ਼ਵਤ ਲੈਂਦਾ ਅਸੀਂ ਆਪਦੇ ਬੱਚੇ ਬਾਹਰ ਭੇਜੇ ਸਾਰਿਆਂ ਨੇ ਅਸੀਂ ਇੱਕ ਦੂਜੇ ਦੀ ਮਦਦ ਕਰਕੇ ਭੇਜਿਆ ਜੇ ਸਾਡੇ ਕੋਲ ਇੰਨਾ ਰਿਸ਼ਵਤ ਦਾ ਪੈਸਾ ਹੁੰਦਾ ਤੇ ਅਸੀਂ ਇਹ ਕੋਠੀਆਂ ਨਾ ਪਾ ਲੈਂਦੇ ਸਾਡੇ ਘਰ ਦੇਖ ਲਓ ਆ ਕੇ ਕਿਹੋ ਜਿਹਾ ਇੱਕ DSP ਦਾ ਤੇ ਇੱਕ ਰਿਟਾਇਰਡ ਥਾਣੇਦਾਰ ਦਾ ਜਿਨ੍ਹਾਂ ਕੋਲੇ 30 ਕਿੱਲੇ ਜ਼ਮੀਨ ਤੇ ਹੁਣ ਉਹਨਾਂ ਦੀਆਂ ਛੱਤਾਂ ਟਾਇਲ ਵਾਲਿਆਂ ਦੀਆਂ ਹੋਣਗੀਆਂ ਸਹੀ ਗੱਲ ਬਿਲਕੁਲ ਇੱਕ ਥਾਣੇਦਾਰ ਇੱਕ ਸਿਪਾਹੀ ਨਿਮਾਨ ਜੀ ਰਿਸ਼ਵਤ ਦੇ ਨਾਲ ਕੋਠੀਆਂ ਖੜੀਆਂ ਕਰੀ ਜਾਂਦੇ ਆ ਤੇ ਸਾਡੇ ਘਰ ਜਾ ਕੇ ਦੇਖ ਲਓ ਬਾਕੀ ਰਹੀ ਗੱਲ ਕਿਸੇ ਵੀ ਭਰਾ ਦੇ ਮਨ 'ਚ ਸ਼ੰਕਾ ਕੋਈ ਜੱਥੇਬੰਦੀ ਦਾ ਬੰਦਾ ਪੈਸੇ ਮੰਗਦਾ ਸਾਬਤ ਕਰ ਦਿਓ ਵਾਲ ਨੂੰ ਬਾਹਰ ਮਾਰਾਂਗੇ ਕੱਢ ਕੇ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹਾਂ ਹੈ ਜਿਹੜੀ ਜੱਥੇਬੰਦੀ ਲੋਕਾਂ ਦੀ ਖਾਤਰ ਲੜਦੀ ਆ ਅਤੇ ਲੋਕਾਂ ਦੀ ਖਾਤਰ ਹੀ ਲੜਾਂਗੇ ਆਪਦੇ ਭਰਾਵਾਂ ਨੂੰ ਵੀ ਵਿਸ਼ਵਾਸ ਦਿਵਾਉਣੇ ਆ ਕਿ ਸਾਡੇ 'ਤੇ ਵਿਸ਼ਵਾਸ ਕਰਨ ਅਸੀਂ ਸੂਆ ਸਿੱਧਾ ਬਣਵਾ ਕੇ ਦੇਵਾਂਗੇ ਔਰ ਉਹਨਾਂ ਭਰਾਵਾਂ ਦਾ ਵੀ ਸੋਚਣ ਜਿਨ੍ਹਾਂ ਦੇ ਖੇਤ ਪਾਣੀ ਨਾਲ ਡੁੱਬਣਗੇ ਜੇ ਪਾਰਟੀ ਕਮਜ਼ੋਰ ਰਹਿੰਦੀ ਆ ਤਾਂ ਹਾਂਜੀ ਜਗਜੀਤ ਉਹਨਾਂ ਦੀ ਵੀ ਮਜਬੂਰੀ ਬਣੀ ਵੀ ਆ ਕਹਿੰਦੇ ਵੀ ਝੋਨਾ ਨੇੜੇ ਆਉਂਦਾ ਉਹਨਾਂ ਨੂੰ ਕਹਿੰਦੇ ਵੀ ਜੇ ਝੋਨਾ ਨੇੜੇ ਆ ਗਿਆ ਟਾਈਮ ਨਹੀਂ ਤਾਂ ਫਿਰ ਪਾਣੀ ਨਹੀਂ ਆਉਣਾ ਇੱਦਾਂ ਵੀ ਤੁਸੀਂ ਕੋਈ ਪਹੁੰਚ ਤਾਂ ਹਾਂ ਜਿਵੇਂ ਜ਼ਿਲ੍ਹਾ ਪ੍ਰਧਾਨ ਵੀ ਆਪਣੇ ਖੜੇ ਕੋਈ ਕੀਤੀ ਵੀ ਜਲਦੀ ਆਪਾਂ ਕਰਾਈਏ ਜਲਦੀ ਕਰਨ ਵਾਸਤੇ ਸੰਘਰਸ਼ ਚੱਲ ਰਿਹਾ ਜੀ ਸਾਨੂੰ ਇਹ ਸੀਗਾ ਕਿ ਸਾਨੂੰ ਪਹਿਲਾਂ ਵੀ ਇਹ ਸੀਗਾ ਵੀ ਬਾਬਾ ਜਿਹੜਾ ਇਹ ਖੇਡ ਖੇਡੂਗਾ ਇਹ ਵੀ ਲੋਕ ਜਿਹੜੇ ਆ ਉਹ ਪਾਣੀ ਮੰਗਣਾ ਜੀ ਹੱਕ ਸਾਹਿਬ ਦਾ ਹੱਕ ਆ ਸਾਡਾ ਵੀ ਹੱਕ ਆ ਸਾਡਾ ਹੀ ਮੋਗਾ ਮੇਰੇ ਆਪਦੀ ਜ਼ਮੀਨ ਇੱਥੇ ਨਾਲ ਮੋਗੇ 'ਤੇ ਲੱਗਦੀ ਆ ਸਾਨੂੰ ਅਸੀਂ ਵੀ ਪਾਣੀ ਲਾਉਣਾ ਸਾਡੇ ਪਿੰਡ ਦੇ ਦੋ ਤਿੰਨ ਮੋਗੇ ਪੈਂਦੇ ਆ ਇਸ ਦੇ ਵਿੱਚ ਪਰ ਜਿਹੜੀ ਉਹ ਅਫਸਰਾਂ ਦੀ ਅਤੇ ਜਾਂ ਸਰਕਾਰ ਦੀ ਢਿੱਲ ਮੱਟ ਸੀਗੀ ਬਈ ਅਸੀਂ ਕਿਸਾਨਾਂ ਦਾ ਕਿਸਾਨਾਂ ਨਾਲ ਟਕਰਾਅ ਕਰਾਵਾਂਗੇ ਉਹ ਕੁਛ ਹੱਦ ਤੱਕ ਉਹ ਇਸ ਗੱਲ ਦੇ ਵਿੱਚ ਕਾਮਯਾਬ ਹੁੰਦੇ ਜਿੰਦੇ ਆ ਪਰ ਅਸੀਂ ਨਹੀਂ ਕਰਾਂਗੇ ਅਸੀਂ ਆਪਦੇ ਸਾਡੇ ਭਰਾ ਏ ਅਸੀਂ ਉਹਨਾਂ ਨਾਲ ਸਮਝਾਵਾਂਗੇ ਉਹਨਾਂ ਅੱਗੇ ਆਪਦੀ ਮੰਗ ਰੱਖਾਂਗੇ ਵੀ ਭਾਈ ਰਾਵੋ ਅਸੀਂ ਤੁਹਾਡੀ ਖਾਤਰ ਹੀ ਲੜਦੇ ਹਾਂ ਤੁਹਾਨੂੰ ਸਿੱਧੇ ਰਾਹੀਂ ਫਾਇਦਾ ਕਿ ਬਿੰਗੇ ਟੇਢੇ ਰਾਹੀਂ ਜਾਂ ਕਮਜ਼ੋਰ ਪਰਾੜੀਆਂ ਦਾ ਫਾਇਦਾ ਤੁਹਾਨੂੰ ਪਹਿਲਾਂ ਉੱਥੇ ਪ੍ਰਧਾਨ ਕਿੰਨਾ ਕੁ ਪਾਣੀ ਜਾਂਦਾ ਕਿਉਂਕਿ ਤੁਹਾਡਾ ਨਾਲ ਹੀ ਖੇਤ ਆ ਕੋਲ ਹੀ ਹਾਂਜੀ ਪਹਿਲਾਂ ਕਹਿੰਦੇ ਪੱਕਾ ਸੀ ਇੱਥੋਂ ਪਹਿਲਾਂ ਵੀ ਤੇ ਉਦੋਂ ਉਹਨਾਂ ਦੇ ਪਾਣੀ ਜਾਂਦਾ ਹੀ ਮਾਰੋ ਮਾਰ ਪਹਿਲਾਂ ਪਹਿਲਾਂ ਜੀ ਇਹ ਜਿਹੜਾ ਸੂਆ ਸੀਗਾ ਇਹ ਕੱਚਾ ਆਉਂਦਾ ਸੀ ਇਹ ਸਾਡੇ ਬਜ਼ੁਰਗ ਦੱਸਦੇ ਆ ਬਈ ਰੌਕੇ ਪਿੰਡ ਦਾ ਇੱਕ ਫੌਜ ਦੇ ਵਿੱਚ ਸੀਗਾ ਬੰਦਾ ਸੀ ਤਾਂ ਉਹਨੂੰ ਮਹਾਨ ਗਿਣਾਂਗੇ ਜਿਸ ਬੰਦੇ ਨੇ ਇੰਨੀ ਕੁਰਬਾਨੀ ਕੀਤੀ ਆ ਸਾਡੇ ਬਜ਼ੁਰਗ ਦੱਸਦੇ ਸੀਗੇ ਵੀ ਜਿਹੜਾ ਇਹ ਉਹ ਬਜ਼ੁਰਗ ਸੀਗਾ ਫੌਜੀ ਉਸਨੇ ਕੋਈ ਉੱਥੇ ਅੰਗਰੇਜ਼ਾਂ ਦੇ ਸਮੇਂ ਕੋਈ ਬਹਾਦਰੀ ਦਾ ਕੰਮ ਕੀਤਾ ਔਰ ਉਸ ਨੂੰ ਉਹਨੇ ਕਿਹਾ ਵੀ ਅੰਗਰੇਜ਼ਾਂ ਨੇ ਵੀ ਤੂੰ ਮੰਗ ਕੀ ਮੰਗਣਾ ਉਹ ਮੰਗ ਕਹਿ ਦਿੰਦੇ ਸੀ ਇਸ ਤਰ੍ਹਾਂ ਉਹ ਮੰਗ ਪੂਰੀ ਵੀ ਕਰਦੇ ਸੀ ਲੋਕਾਂ ਦੀ ਜੇ ਕੋਈ ਇਸ ਤਰ੍ਹਾਂ ਦਾ ਹੁੰਦੇ ਉਹ ਕਹਿੰਦਾ ਜੀ ਮੇਰੇ ਪਿੰਡਾਂ ਨੂੰ ਪਾਣੀ ਦੀ ਬਹੁਤ ਸ਼ੌਰਟ ਆ ਅੱਛਾ ਉਹ ਇਕੱਲੇ ਰੌਕਿਆਂ ਵਾਸਤੇ ਤਾਂ ਮੰਗਿਆ ਨਹੀਂ ਉਹਨਾਂ ਨੇ ਸਾਰੇ ਮੰਗ ਪਿੰਡਾਂ ਵਾਸਤੇ ਸਰਬੱਤ ਦਾ ਭਲਾ ਮੰਗਿਆ ਉਹਨੇ ਉਹਨੇ ਜੀ ਜਿਹੜਾ ਪਾਣੀ ਦੀ ਮੰਗ ਕੀਤੀ ਤਾਂ ਉਹ ਸਰਕਾਰ ਨੇ ਸੂਆ ਜਿਹੜਾ ਇਹ ਦੱਸਦੇ ਉਦੋਂ ਪੱਕਾ ਕੱਚਾ ਚਲਵਾਤਾ ਸੀਗਾ ਇਹ ਉਸ ਸਮੇਂ ਤੋਂ ਇਹ ਸੂਆ ਸਾਰਾ ਬਣਾਈ 'ਚ ਸੀਗਾ ਸਾਨੂੰ ਖੁਸ਼ੀ ਆ ਵੀ ਇਹ ਪੱਕਾ ਹੋ ਰਿਹਾ ਹੈ ਪਰ ਜਿਹੜਾ ਇੱਥੇ ਆ ਕੇ ਕੁਛ ਹੋ ਰਿਹਾ ਹੈ ਉਹ ਥੋੜ੍ਹਾ ਗਲਤ ਹੋ ਰਿਹਾ ਗਲਤ ਵਾਸਤੇ ਅਸੀਂ ਖੜੇ ਹਾਂ ਇਹ ਕਹਿੰਦੇ ਜਦੋਂ ਬਾਬੇ ਨੇ ਪੱਕਾ ਕਰਵਾ ਲਿਆ ਇੰਨਾ ਕੁ ਟੁੱਟਾ ਉਦੋਂ ਉੱਚਾ ਕਰਵਾਤਾ ਹੀ ਪਾਣੀ ਬੰਦ ਹੋ ਗਈ ਪਹਿਲਾਂ ਹੀ ਨਹੀਂ ਜਾਂਦਾ ਹਾਂਜੀ ਉਸ ਤੋਂ ਬਾਅਦ ਜੀ 2010 'ਚ ਜਦੋਂ ਇਹਦੀ ਸ਼ਿਫਟਿੰਗ ਕੀਤੀ ਇਹਨਾਂ ਨੇ 8 ਫੁੱਟ ਪਾਸੇ ਕਰਤਾ ਜੀ ਚੱਕ ਕੇ ਸੜਕ ਚੌੜੀ ਕਰ ਲਈ ਸੂਆ ਜਿਹੜਾ 8.5 ਫੁੱਟ ਸ਼ਿਫਟ ਕਰਤਾ ਉਹਨੂੰ ਸ਼ਿਫਟ ਕਰਨ ਦੇ ਨਾਲ ਜਿਹੜੀ ਪੈੜੀ ਵੀ ਕਮਜ਼ੋਰ ਹੋ ਗਈ ਅਤੇ ਇਹਨਾਂ ਨੇ ਜਿਹੜੀ ਇੱਟਾਂ ਦੀ ਚਣਾਈ ਹੈ ਸਿਰਫ ਇੱਥੋਂ ਤੱਕ ਹੀ ਕੀਤੀ ਜਿੰਨਾ ਬਾਬੇ ਦਾ ਮੱਥਾ ਔਰ ਉੱਚਾ ਕਰਕੇ ਬਣਾਤਾ ਜਿਹਦੇ ਨਾਲ ਜਿਹੜਾ ਪਾਣੀ ਜਦੋਂ ਪਿੱਛੋਂ ਪਰਸਾਲ ਛੱਡਦੀ 2.5 ਫੁੱਟ ਤਾਂ ਉਹ
ਚੱਲਦਾ ਨਹੀਂ ਸੀ ਉਹ ਟੁੱਟ ਜਾਂਦਾ ਸੀਗਾ ਪਿੱਛੇ ਅੱਗੇ ਵੀ ਨਹੀਂ ਪਾਣੀ ਜਾਂਦਾ ਸੀ ਇੱਕ ਫੁੱਟ ਹੀ ਜਾਂਦਾ ਸੀ ਜੀ ਅੱਗੇ ਪਾਣੀ ਉਦੋਂ ਇਹਨਾਂ ਨੇ ਕਿਸਾਨਾਂ ਨੇ ਕਿਉਂ ਨਹੀਂ ਕਿਹਾ ਗਿਆ ਵੀ ਇਹ ਜਿਹੜਾ ਇੱਟਾਂ ਦਾ ਪੁੱਚਾ ਕੀਤਾ ਬਾਬੇ ਨੂੰ ਵੀ ਨੀਵਾਂ ਕਰਾਓ ਸਾਡੇ ਪਾਣੀ ਨਹੀਂ ਜਾਂਦਾ ਪਿੱਛੇ ਟੁੱਟੀ ਜਾਂਦਾ ਕੋਈ ਨਹੀਂ ਬੋਲੇ ਨਹੀਂ ਜੀ ਉਦੋਂ ਕੋਈ ਨਹੀਂ ਬੋਲੇ ਠੀਕ ਆ ਹੋਰ ਵੀ ਆਪਣੇ ਨਾਲ ਬਲਾਕ ਪ੍ਰਧਾਨ ਨੇ ਗੁਰਚਰਨ ਸਿੰਘ ਰਾਮਾ ਰਾਮਾ ਸਾਹਿਬ ਕਹਿੰਦੇ ਉੱਥੇ ਕੱਲ੍ਹ ਕਹਿੰਦੇ ਸੀ ਵੀ ਜਥੇਬੰਦੀ ਨੂੰ ਸੜਕ ਦਾ ਕੀ ਦੁੱਖ ਆ ਕਹਿੰਦੇ ਸਾਰੇ ਲੋਕ ਲੰਘਦੇ ਬਾਬਾ ਕਿਹੜਾ ਕਿਸੇ ਨੂੰ ਰੋਕਦਾ ਇਹ ਸੜਕ ਪੱਟਣ ਲੱਗੇ ਕੀ ਕੀ ਮਾਮਲਾ ਦੇਖੋ ਜੀ ਮੈਂ ਭਾਰਤੀ ਕਿਸਾਨ ਏਕਤਾ ਗ੍ਰਾਮ ਦਾ ਬਲਾਕ ਪ੍ਰਧਾਨ ਗੁਰਚਰਨ ਸਿੰਘ ਰਾਮਾ ਲਗਭਗ 75 ਦਿਨਾਂ ਤੋਂ ਇਸ ਮਸਲੇ ਨੂੰ ਲੈ ਕੇ ਬੈਠੇ ਹਾਂ ਵੀ ਜਿਹੜੇ ਸੂਏ ਦੇ ਉੱਧਰ ਜਿਹੜਾ ਪੌਲਾ ਅਤੇ ਇੱਧਰਲਾ ਪੌਲਾ ਉਹਨੂੰ ਸਾਹਮਣੇ ਝੰਡੀਆਂ ਲਾ ਕੇ ਉਹਨੂੰ ਸਿੱਧਾ ਕੀਤਾ ਜਾਵੇ ਸੜਕ ਆ ਫੁੱਟ ਆਉਂਦੀ ਆ 2 ਫੁੱਟ ਆਉਂਦੀ ਆ ਪਰ ਬਾਬੇ ਉਹਨੂੰ ਗਲਤ ਪ੍ਰਚਾਰ ਜਥੇਬੰਦੀ ਕਰਨ ਖਿਲਾਫ਼ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚ ਵੀ ਇਹ ਪਾਣੀ ਗ੍ਰਾਹ ਜਥੋਂ ਦੇ ਇੱਕ ਪਿੰਡ ਕਈ ਵਾਲੇ ਪਾਣੀ ਰੋਕ ਕੇ ਬੈਠੇ ਆ ਇਹ ਹੁਣ ਪੱਕਾ ਹੋਣ ਲੱਗਾ ਪੱਕਾ ਨਹੀਂ ਹੋਣ ਦਿੰਦੇ ਉਹਨੂੰ ਰੋਕਦੇ ਆ ਉਹਦਾ ਕਰਕੇ ਅਸੀਂ ਧਿਆਨ 'ਚ ਰੱਖਦੇ ਹੋਏ ਜਦੋਂ ਇੱਥੇ ਡੀ ਸੀ ਵੀ ਆ ਕੇ ਗਿਆ MLA ਵੀ ਆ ਕੇ ਗਿਆ ਉਹਦੀ ਹਾਜ਼ਰੀ ਦੇ ਵਿੱਚ ਮਿਣਤੀ ਵੀ ਹੋਈ ਆ ਅਤੇ ਰੱਸੀ ਲਾ ਕੇ ਕਲੀ ਵੀ ਪਾਤੀ ਸੀ ਉਹ ਗੇਟ ਵਿੱਚ ਆਉਂਦਾ 2 ਫੁੱਟ ਸੜਕ ਹੁੰਦੀ ਵਿੱਚ ਅਤੇ ਉਹ ਮਿਣਤੀ ਕਰ ਗਿਆ ਮੁੜ ਕੇ ਫਿਰ ਉਹ ਕੋਈ ਨਹੀਂ ਆਇਆ ਉੱਥੇ ਉਦੋਂ ਮੁੜ ਕੇ ਏ ਸੀ ਆਇਆ ਉਹ ਵਿਸ਼ਵਾਸ ਦਵਾਇਆ ਕੋਈ ਗੱਲ ਨਹੀਂ ਵੀ ਮੁੜ ਕੇ ਡੀ ਸੀ ਸਾਹਿਬ ਆ ਕੇ ਇੱਥੇ ਗਏ ਆ ਵੀ ਜਿੰਨਾ ਵਿੱਚ ਆਉਂਦਾ ਰੋਡ ਆਉਂਦਾ ਸੜਕ ਆਉਂਦੀ ਉਹ ਝਾੜ ਦਿਓ ਪਰ ਇੱਕ ਪਾਸੇ ਸਰਕਾਰ ਜਿਵੇਂ ਇੱਧਰ ਜਲੰਧਰ ਦੇ ਵਿੱਚ ਲਖੀਮਪੁਰ ਦੇ ਵਿੱਚ ਮਜ਼ਦੂਰਾਂ ਦੇ ਘਾਟਾ ਜਾ ਰਹੇ ਆ ਵੀ ਅਸੀਂ ਨਜਾਇਜ਼ ਕਬਜ਼ੇ ਜਿਹੜੇ ਹਟਾਉਣੇ ਆ ਇੱਥੇ ਲਗਭਗ 75 ਦਿਨਾਂ ਤੋਂ ਅਸੀਂ ਸਟੇਜ ਚਲਾ ਕੇ ਬਾਕੀ ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ ਵੀ ਆਹ ਜਿਹੜਾ ਠਾਠ ਵਾਲਾ ਜੋਰਾ ਸਾਹ ਦਾ ਵੀ ਇੰਨਾ ਜਿਹੜਾ ਰਾਕਬਾ ਹੈ ਕਿਉਂਕਿ ਮਿਣਤੀ ਵੀ DC ਦੀ ਹਾਜ਼ਰੀ ਵਿੱਚ ਹੋ ਗਈ ਵੀ ਇਹ ਕਬਜ਼ਾ ਕਰੀ ਬੈਠਾ ਇੱਥੇ ਪਰ ਇੱਥੇ ਕੋਈ ਸਰਕਾਰ ਧਿਆਨ ਨਹੀਂ ਦੇਣੀ ਹਾਲਾਂਕਿ ਇਹਨਾਂ ਕਿ ਆਪ ਸਰਕਾਰ ਬਾਬੇ ਸਾਹਿਬ ਦੀ ਪਿੱਠ 'ਤੇ ਆ ਪਰ ਜਿਹੜੇ ਹੁਣ ਕੱਲ੍ਹ ਦੇ ਉਹ ਕਿਸਾਨ ਬੈਠੇ ਨੇ ਪਰਸੋਂ ਸਾਡੀ ਮੀਟਿੰਗ ਸੀਗੀ 7 ਤੋਂ 11 ਵਜੇ ਉੱਥੇ ਜਾ ਕੇ ਬਹਿੰਦੇ ਹੁੰਦੇ ਸੀਗੇ ਇੱਥੇ ਬਲਾਕ ਦੀ ਮੀਟਿੰਗ ਸੀ ਉੱਥੇ 4 ਕੁ ਬੰਦੇ ਹਜੇ ਗਏ ਸੀਗੇ ਉਹ ਪਹਿਲਾਂ 9 ਵਜੇ ਆ ਗਏ ਸੀ 11 ਵਜੇ ਜਾਂਦੇ ਹੁੰਦੇ ਸੀਗੇ ਅਤੇ ਉਹ 200 ਬੰਦਾ ਆ ਕੇ ਬਹਿ ਗਿਆ ਜਿਹੜਾ ਬਾਬੇ ਦਾ ਪ੍ਰਚਾਰ ਸੀਗਾ ਕਿਉਂਕਿ ਅਸੀਂ ਪਹਿਲਾਂ ਗੱਲ ਕਰਕੇ ਵੀ ਮਗਰੋਂ ਵੀ ਪੱਕਾ ਬਣ ਗਿਆ ਗਾਂਹ ਵੀ ਪੱਕਾ ਬਣ ਗਿਆ ਵੀ ਅੱਗੇ ਵੀ ਘੱਟ ਤੋਂ ਕਿੰਨਾ ਚਿਰ ਪਹਿਲਾਂ ਕੱਚੇ ਹੀ ਚੱਲਦੇ ਸੀਗੇ ਅਸੀਂ ਉਹ ਸਹਿਮਤੀ ਦੇ ਦਿੱਤੀ ਵੀ ਇਹ ਹੁਣ ਠੀਕ ਹੈ ਜੇ ਨਹੀਂ ਬਣਦਾ ਕੱਚਾ ਸੂਆ ਕਿੰਨਾ ਚਾਲੂ ਕੀਤਾ ਜਾਵੇ ਗਾਂਹ ਵਾਲੇ ਕਿਸਾਨਾਂ ਨੂੰ ਜਿਹੜੀ ਪਾਣੀ ਜਿਹੜੀ ਬਾਬੇ ਦੀ ਗੱਲ ਸੀ ਉਹ ਕਾਟ ਕੀਤੀ ਆ ਇਸ ਤੋਂ ਫਿਰ ਪਗਲਾ ਹੱਟ ਦੇ ਵਿੱਚ ਆਇਆ ਵੀ ਯਾਰ ਜਿਹੜੇ ਗੱਲ ਕਰਨਾ ਚਾਹੁੰਦੇ ਸੀ ਵੀ ਅਸੀਂ ਮੈਂ ਲੜਾਉਣਾ ਚਾਹੁੰਦਾ ਸੀ ਵੀ ਉਹ ਤਾਂ ਗੱਲ ਹੋਈ ਨਹੀਂ ਇਹਨਾਂ ਨਾਲ ਕੱਚਾ ਕਰਕੇ ਤਾਂ ਚਾਲੂ ਕਰਾ ਲਿਆ ਇਹਨਾਂ ਦਾ ਪਾਣੀ ਅਤੇ ਜੇ ਪਾਣੀ ਲੰਘੂਗਾ ਤਾਂ ਪਾਣੀ ਹੁਣ ਵੱਧ ਆਉਣਾ ਕਿਹੜਾ ਉਹ ਖੋਰ ਕੇ ਜਿਹੜੀ ਸਾਡੀ ਸੜਕ ਜਿਹੜੀ ਉਹ ਵੀ ਖੋਰੂਗਾ ਇਸ ਕਰਕੇ ਇਹ ਕਿਸਾਨਾਂ ਨੂੰ ਕੁਝ ਕਿਸਾਨਾਂ ਨੂੰ ਗੁੰਮਰਾਹ ਕਰਕੇ ਉਹ ਸਾਡੇ ਖਿਲਾਫ਼ ਉੱਥੇ ਭੜਕਾਇਆ ਗਿਆ ਕਿਉਂਕਿ ਜਿਹੜੇ ਉਹ ਗੱਲ ਕਰਦੇ ਡਿਊਟੀ ਦੇ ਸਾਹ ਨਾਲ ਵੀ ਸਾਡੀ ਮੀਟਿੰਗ ਹੋਈ ਉੱਥੇ ਬੈਠੇ ਅਸੀਂ ਡਿਊਟੀ ਦੇ ਨਾਲ ਕਿਉਂਕਿ ਉਹ ਸੂਏ ਵਾਲੀ ਗੱਲ 'ਤੇ ਨਹੀਂ ਗੱਲ ਕਰਦੇ ਸੀਗੇ ਉੱਥੇ ਜਿਹੜਾ ਬੂਟਾ ਸਿੰਘ ਜੀ ਜਿਹੜਾ ਕਹਿ ਰਿਹਾ ਸੀਗਾ ਵੀ ਯਾਰ ਉਹ ਅਸੀਂ ਤਾਂ ਜਦੋਂ ਦਿੱਲੀ ਅੰਦੋਲਨ ਚੱਲਿਆ ਸਾਡੇ ਪਿੰਡੋਂ ਟਰੈਕਟਰ ਗਏ ਆ ਜੀ ਉੱਥੇ ਬਹੁਤ ਜਥੇਬੰਦੀ ਨੂੰ ਫੰਡ ਦਿੱਤਾ ਕਿਆ ਅਸੀਂ ਵੀ ਉਹਨੂੰ ਕਿਹਾ ਵੀ ਯਾਰ ਜਿਹੜੇ ਗੱਲ 'ਤੇ ਆਇਆ ਜਿਹੜੇ ਮਸਲੇ 'ਤੇ ਆਇਆ ਸੂਏ ਵਾਲੇ ਮਸਲੇ 'ਤੇ ਆਇਆ ਉਹ ਜਿਹੜਾ ਮਸਲਾ ਸੀ 3 ਕਾਲੇ ਕਾਨੂੰਨਾਂ ਦਾ ਉਹ ਸਾਰੇ ਲੋਕਾਂ ਦਾ ਸੀਗਾ ਕਿਸਾਨਾਂ ਦਾ ਸੀਗਾ ਜੇ ਜ਼ਮੀਨਾਂ ਜਾਣੀਆਂ ਸੀ ਤੇਰੀਆਂ ਵੀ ਜ਼ਮੀਨਾਂ ਜਾਣੀਆਂ ਸੀਗੀਆਂ ਉਹ ਨਿੱਜੀ ਨਜਣਾ ਜੁੜ ਕੇ ਤੁਸੀਂ ਗਏ ਸੀਗੇ ਸਾਡੇ ਤੋਂ ਕੋਈ ਸਾਨ ਨਹੀਂ ਹੈਗਾ ਸੀਗਾ ਟਰੈਕਟਰ ਵੀ ਗਿਆ ਕੋਈ ਨਾ ਰਿਹਾ ਪੰਜਾਬ ਦੇ ਵਿੱਚੋਂ ਹਰੇਕ ਨੇ ਹਾਜ਼ਰੀ ਭਰੀ ਉੱਥੇ ਇਸ ਕਰਕੇ ਜਦੋਂ ਸੂਏ ਵਾਲੇ ਦੇ ਮਸਲੇ 'ਤੇ ਗੱਲ ਹੀ ਨਾ ਚੱਲੀ ਫਿਰ ਅਸੀਂ ਉੱਥੋਂ ਵਾਕਆਊਟ ਕਰਕੇ ਆਏ ਹਾਂ ਵੀ ਸੂਏ ਵਾਲੇ ਤਾਂ ਗੱਲ ਹੀ ਨਹੀਂ ਕਰਦੇ ਫਿਰ ਉਹਨਾਂ ਇਹ ਵੀ ਸੀਗਾ ਵੀ ਯਾਰ 10 ਸਾਲ ਜਦੋਂ ਪਹਿਲਾਂ ਇਹ ਅਕਾਲੀ ਸਰਕਾਰ ਵੇਲੇ ਇਹ ਸੈਪਟਿੰਗ ਕੀਤੀ ਆ ਉਦੋਂ ਨੇ ਤੁਸੀਂ ਬੋਲੇ ਤਾਂ ਉਹਨੂੰ ਇਹੀ ਜਵਾਬ ਦਿੱਤਾ ਵੀ ਯਾਰ ਤੂੰ ਹੁਣ ਕਹੀ ਜਾਂਦੇ 75 ਸਾਲ ਹੋ ਗਏ 70 ਸਾਲ ਹੋ ਗਏ ਸਾਡੇ ਪਾਣੀ ਅੱਜ ਤੱਕ ਗਿਆ ਹੀ ਨੀਗਾ ਵੀ 70 ਸਾਲਾਂ 'ਚ ਤੁਸੀਂ ਨਹੀਂ ਬੋਲੇ ਹੁਣ ਤੱਕ ਜਦੋਂ ਬਾਬੇ ਨੇ ਸੂਆ ਪੱਕਾ ਕੀਤਾ ਸੀ ਅਕਾਲੀ ਸਰਕਾਰ ਵੇਲੇ ਉਹ ਥੋੜ੍ਹਾ ਉੱਚਾ ਕਰਕੇ ਬਣਾਉਂਦਾ 2.5 ਫੁੱਟ ਦਾ ਮਹੂਗਾ ਪਾਣੀ ਛੱਡਿਆ ਜਾ ਰਿਹਾ ਉੱਥੋਂ ਅਤੇ ਜੇ 2.5 ਫੁੱਟ ਸੜਦੇ ਸੂਆ ਟੁੱਟ ਜਾਂਦਾ ਸੀਗਾ ਅਤੇ ਉਹਨਾਂ ਤੱਕ 50 ਸਾਲ ਹੋ ਗਏ ਅਤੇ ਉਹ ਤੱਕ ਪਾਣੀ ਨਹੀਂ ਗਿਆ ਸੀਗਾ ਪਰ ਹੁਣ ਸਰਕਾਰ ਵੱਲੋਂ ਪੱਕੇ ਬਣਾਏ ਜਾ ਰਹੇ ਖਾਲੇ ਇਹ ਵਧਣੀ ਕਾਲੀ ਕਾਲੀ ਜਦੋਂ ਪੱਕ ਪੱਟ ਕੇ ਇਸ ਪੱਕਾ ਬਣਾਉਣ ਦੀ ਗੱਲ ਸੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਅੱਗੇ ਟੁੱਟਦਾ ਸੀਗਾ ਵੀ ਹੁਣ ਯਾਰ ਪਾਣੀ ਜਿਹੜਾ ਵੱਧ ਛੱਡਿਆ ਜਾਊਗਾ ਇਸ ਮੰਗ ਨੂੰ ਲੈ ਕੇ ਪਿੰਡ ਕਮੇਟੀ ਨੇ ਮੀਟਿੰਗ ਕੀਤੀ ਬਲਾਕ ਨੂੰ ਪੁੱਛਿਆ ਗਿਆ ਅਤੇ ਉਸ ਦਿਨ ਤੋਂ ਲਾ ਕੇ 27 ਮਾਰਚ ਤੋਂ ਲੈ ਕੇ ਇਹ ਧਰਨਾ ਸ਼ੁਰੂ ਆ ਅਤੇ ਜਿਹੜਾ ਪ੍ਰਚਾਰ ਆ ਉਹ ਜਾਣੀ ਬਾਬੇ ਨੇ ਬੰਦ ਹੋ ਗਿਆ ਹੁਣ ਜਾਣ ਕੇ ਜਾਣ ਬੁੱਝ ਕੇ ਜਿਹੜਾ ਉੱਥੇ ਬੈਠਾ ਜਿਹੜਾ ਬੈਠ ਦੇ ਰਿਹਾ ਸੀ ਕੱਲ੍ਹ ਉਹ ਵੀ ਇੱਕ ਬਿਜਲੀ ਮੁਲਾਜ਼ਮ ਰਿਹਾ ਰਾਊਕਾਂ ਤੋਂ ਬੀਟ ਰਾਊਕਾਂ ਤੋਂ ਆਹ ਬਿਲਾਸਪੁਰ ਉਹਦੀ ਡਿਊਟੀ ਹੁੰਦੀ ਸੀਗੀ ਅਤੇ ਜੇ ਉਹਦੀ ਛਾਣਬੀਣ ਕਰਨੀ ਹੋਵੇ ਉੱਥੇ ਕਿੰਨੇ ਦੋਸਤ ਆ ਰਸੋ ਦੇ ਲੱਗੇ ਹੋਏ ਨੇ ਅਸੀਂ ਉਸ ਪਾਸੇ ਨੂੰ ਨਹੀਂ ਜਾਵਾਂਗੇ ਪਰ ਸਾਡੀ ਜਥੇਬੰਦੀ ਖਿਲਾਫ਼ ਜਿਹੜਾ ਬੋਲਿਆ ਉਹ ਅਤੇ ਉਹਦੇ ਨਾਲ ਵੀ ਗੱਲ ਕਰਾਂਗੇ ਕੋਈ ਗੱਲ ਨਹੀਂ ਕਿਉਂਕਿ ਲੰਮੇ ਸਮੇਂ ਤੋਂ ਹੁਣ ਅਸੀਂ ਸੰਘਰਸ਼ ਲੜ ਰਹੇ ਬਲਾਕ ਲੜ ਰਿਹਾ ਸੀਗਾ ਹੁਣ ਜ਼ਿਲ੍ਹੇ ਦੀ ਮੀਟਿੰਗ ਕਰਕੇ ਅਸੀਂ ਇਹ ਮਸਲਾ ਜਿਹੜਾ ਜ਼ਿਲ੍ਹੇ ਨੂੰ ਦਿੱਤਾ ਹੈ ਰਾਮਾ ਸਾਹਿਬ ਇੱਕ ਮੈਨੂੰ ਇਹ ਵੀ ਦੱਸੋ ਉਹ ਕਹਿੰਦੇ ਬਾਬੇ ਦਾ ਤਾਂ ਇਹ 'ਚ ਮਸਲਾ ਹੀ ਨਹੀਂ ਊਈ ਨਾ ਲਈ ਜਾਂਦੇ ਆ ਬਾਬੇ ਦੀ ਨਹੀਂ ਕਹਿੰਦੇ ਕੋਈ ਗੱਲ ਬਾਬਾ ਜੀ ਤਾਂ ਕਹਿੰਦੇ ਵੀ ਭੰਮੇ ਸੜਕ ਵੱਢ ਕੇ ਬਣਾ ਲਓ ਭਲੇ ਜਿੱਥੇ ਮਰਜ਼ੀ ਬਣਾ ਲਓ ਸਾਨੂੰ ਕੀ ਸਾਧ ਅਸੀਂ ਤਾਂ ਸਾਧੂ ਸੰਤ ਇਹ ਗੱਲ ਸੱਚੀ ਉਹ ਕਹਿੰਦੇ ਬਾਬਾ ਜੀ ਤਾਂ ਜਮਾਂ ਹੀ ਨਹੀਂ ਵਿੱਚ ਆਉਂਦੇ
ਜਿਹੜਾ ਕਹਿੰਦਾ ਸੀ ਮੇਰਾ ਕੋਈ ਲਾਗਾ ਦੇਗਾ ਨੀਗਾ। ਪਰ ਉਸ ਦਿਨ ਜਦੋਂ ਅਸੀਂ ਫੈਸਲਾ ਕੀਤਾ 2.5-3 ਘੰਟੇ ਰੋਡ ਜਾਮ ਕਰਕੇ ਮੁੜ ਕੇ ਸੂਏ 'ਤੇ ਆਏ ਹਾਂ ਉਹ ਸੂਆ ਖਾਲੀ ਕਰਾਉਣ ਦੀ ਖਾਤਰ। ਪਰ ਉਹ ਸਾਹ ਜਿਹੜੇ ਚਿੱਟੇ ਬਾਣੇ ਦੇ ਵਿੱਚ ਰਹਿੰਦੇ ਆ ਉਹਦੇ ਗੁੰਡੇ ਜਿਹੜੇ ਰਫਲਾਂ ਲੈ ਕੇ ਸਾਹਮਣੇ ਆ ਗਏ ਅਤੇ ਉੱਥੇ ਪੁਲਿਸ ਦੀ ਮੌਜੂਦਗੀ ਵਿੱਚ ਜਾਣੀ ਕਿ ਅਸੀਂ ਜਦੋਂ ਖਾਲੀ ਕਰਾਉਣ ਲੱਗੇ ਸਾਡੀ JCB ਰੋਕਤੀ ਅਤੇ ਸਾਨੂੰ ਵੀ ਪਤਾ ਲੱਗਿਆ ਵੀ ਆਪਾਂ ਇਹ ਕੰਮ ਨਹੀਂ ਕਰਨਾ। ਜਿਹੜਾ ਸਾਹ ਕਰਾਉਣਾ ਚਾਹੁੰਦਾ ਹੈ ਵੀ ਉੱਥੇ ਗੋਲੀ ਚੱਲ ਜਾਵੇ ਸੂਏ ਦਾ ਮਸਲਾ ਵਿੱਚ ਹੀ ਰਹਿ ਜਾਵੇ ਉਹਨੂੰ ਧਿਆਨ 'ਚ ਰੱਖਦੇ ਹੋਏ ਕਿਹੜਾ ਇੱਕ ਵਾਰ ਖਾਲੀ ਕਰਕੇ ਉਹ ਸੂਆ ਚਲਾਇਆ ਇਹ ਅਤੇ ਉਹ ਬਾਬੇ ਦਾ ਪੂਰਾ ਰੋਲ ਆ ਕਿਉਂਕਿ ਹੁਣ ਉੱਥੇ ਲੰਗਰ ਚੱਲ ਰਹੇ ਆ ਉਹ ਵੀ ਉੱਥੇ ਆ ਰਹੇ ਆ ਸਵੀਲਾਂ ਲਾਈਆਂ ਜਾ ਰਹੀਆਂ ਬਾਬੇ ਨੂੰ ਉੱਥੇ ਜਾਣੀ ਕਿ ਉਹ ਬਾਬਾ ਜੀ ਵੀ ਕਰ ਰਹੇ ਆ। ਬਾਬਾ ਜੀ ਤੁਹਾਨੂੰ ਕਿਤੇ ਪਾਣੀ ਜਾਂ ਲੰਗਰ ਪਾਣੀ ਜਾਂ ਚਾਹ ਯਾਰ ਤੁਸੀਂ ਵੀ ਤੁਹਾਡੇ ਨਾਲ ਵੀ ਕਿਸਾਨ ਹੁੰਦੇ ਬਹੁਤ ਜ਼ਿਆਦਾ ਬੇਟੇ ਕਦੇ ਪਾਣੀ ਜਾਂ ਚਾਹ ਕਿਤੇ ਬਾਬੇ ਨੇ ਭੇਜੀ ਆ ਵੀ ਚੱਲ ਯਾਰ ਸਾਨੂੰ ਤਾਂ ਸਾਰਿਆਂ ਨੂੰ ਕੀ ਨਾ ਕੋਈ ਦੁਸ਼ਮਣ ਹੁੰਦਾ ਨਾ ਕੋਈ ਮਿੱਤਰ ਹੁੰਦਾ ਅਤੇ ਹੁਣ ਤੁਸੀਂ ਕਹਿੰਦੇ ਉਹ ਕਹਿੰਦੇ ਲੰਗਰ ਸਾਡਾ ਹੀ ਆ ਚਲੋ ਭੇਜ ਤਾਂ ਐਡੀ ਜਿਹਾ ਇੱਥੇ ਤੱਕ ਤਾਂ ਨੌਬਤ ਹੀ ਆਉਣੀ ਜੇ ਜਿਹੜਾ ਸਾਹ ਕਹਿੰਦਾ ਹੈ ਵੀ ਮੇਰਾ ਤਾਂ ਰੋਕਾ ਹੀ ਨੀਗਾ ਜੇ ਅਸੀਂ ਉਹ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਜਦੋਂ ਪਹਿਲੇ ਦਿਨ ਪਿੰਡ ਕਮੇਟੀ ਨੇ ਮਸਲਾ ਚੱਕਿਆ ਉਹ ਜਿਹੜਾ ਸਾਹ ਦਾ ਜੇ ਸੰਗਤ ਉਹਨਾਂ ਨੇ ਮੁੱਲ ਲੈਣੀ ਹੁੰਦੀ ਜਿਹੜਾ ਪਿੰਡ ਵਧਣੀ ਗੱਲਾਂ ਇੱਥੋਂ ਐਗਜਾਮਪਲ ਆ ਉਹ ਉੱਦਾਂ ਹੀ ਇਕਾਈ ਕੋਲ ਆ ਜਾਂਦਾ ਵੀ ਯਾਰ ਕੋਈ ਗੱਲ ਨਹੀਂ ਜਿੰਨਾ ਉਹਦਾ ਵੱਢ ਲੈਣਾ ਮੈਨੂੰ ਨਹੀਂ ਲੱਗਦਾ ਸਾਡੇ ਪਿੰਡ ਇਕਾਈ ਵਾਲੇ ਵੀ ਇਹ ਉਹਨਾਂ ਨੂੰ ਜਵਾਬ ਦੇ ਦਿੰਦੇ ਉਹ ਜਾਣੀ ਕਿ ਉਹ ਖਾਰ ਉਹ ਕਣਕ ਵਾਲੇ ਮਸਲੇ ਤੋਂ ਵੀ ਖਾ ਰਿਹਾ ਵੀ ਉਦੋਂ ਇਹ ਜਿੱਤ ਗਏ ਸੀ ਹੁਣ ਮੈਂ ਜਿੱਤਣ ਨਹੀਂ ਦੇਣਾ ਇਸ ਕਰਕੇ ਜਥੇਬੰਦੀ ਨੂੰ ਹਰਾਉਣਾ ਹਾਂ ਜਥੇਬੰਦੀ ਨੂੰ ਹਰਾਉਣਾ ਇਸ ਕਰਕੇ ਉਹਦਾ ਪੂਰਾ ਜ਼ੋਰ ਲੱਗਿਆ ਵਾ ਕਿਉਂਕਿ ਜਿਹੜੀ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ ਆ ਉਹ ਇੱਕ ਪਾਸੇ ਕਬਜ਼ੇ ਹਟਾ ਰਹੀ ਆ ਅਸੀਂ ਦੱਸ ਰਹੇ ਹਾਂ 3 ਮਹੀਨੇ ਲਗਾਤਾਰ ਦੱਸ ਰਹੇ ਹਾਂ ਵੀ ਆਹ ਕਬਜ਼ਾ ਸਾਧਨ ਨਜਾਇਜ਼ ਕੀਤਾ ਹੋਇਆ ਇਕੱਲੀ ਸੜਕ ਨਹੀਂ ਮਿਹਨਤੀ ਕਰਕੇ ਜਿਹੜੇ ਉਹਦੇ ਕਿਸਾਨਾਂ 'ਚ ਆਉਂਦੀ ਬੈੱਟ ਪਵਾਈ ਅਸੀਂ ਉਹਨਾਂ ਨੇ ਕੋਈ ਵੀ ਕਿਸਾਨ ਉਹ 'ਚ ਬੋਲਿਆ ਨਹੀਂ ਗਾ ਜਿਹਦੀ ਵੀ ਜ਼ਮੀਨ ਵਿੱਚ ਜਿਹਨਾਂ 'ਚ ਆਈ ਆ ਅਤੇ ਇੱਧਰ ਸੜਕ ਵਿੱਚ ਆ ਕੇ 5 ਫੁੱਟ ਹੋਰ ਇੱਧਰ ਜਣਕੇ ਸਾਧ ਦੀ ਜ਼ਮੀਨ ਵਿੱਚ ਆਈ ਆ ਜਿਹਦੇ ਜੰਗਲਾਤ ਭਾਗ ਦੇ ਦਰਖਤ ਲੱਗਣੇ ਚਾਹੀਦੇ ਆ ਅਤੇ ਇਸ ਕਰਕੇ ਇਹ ਦਾਂ ਲੜਦੇ ਦਾਂ ਮਰਦੇ ਦਾਂ ਤੱਕ ਅਸੀਂ ਲੜਾਂਗੇ ਹਰ ਹਾਲਤ ਜਿੱਤ ਕੇ ਨਿਕਲਾਂਗੇ ਪਿੰਡ ਕਈ ਨੂੰ ਵੀ ਵਿਸ਼ਵਾਸ ਦਿੰਦੇ ਹਾਂ ਉਹ ਜਿਹੜੇ ਭਰਾਵਾਂ ਨੂੰ ਸਾਡੇ ਨਾਲ ਗਲਤ ਫੈਮਿਲੀ ਹੋਈ ਆ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਭਰਾਓ ਵੀ ਜਿੰਨੀ ਛੇਤੀ ਤੁਸੀਂ ਪੱਕਾ ਕਰਾਉਣਾ ਆਓ ਰਾਊਕਿਆਂ ਵਾਲੇ ਜਵਾਹਰ ਸਿੰਘ ਵਾਲੇ ਸਾਤਵੇਂ ਧਰਨੇ ਦੇ ਵਿੱਚ ਆਪਾਂ ਲੜਨਾ ਨਹੀਂ ਹੈਗਾ ਸਾਡੇ ਹੀ ਭਰਾ ਨੇ ਕਿਸਾਨ ਭਰਾ ਕਿਉਂਕਿ ਪਾਣੀ ਉਹਨਾਂ ਨੂੰ ਵੀ ਚਾਹੀਦਾ ਪਾਣੀ ਕਿਸਾਨਾਂ ਨੂੰ ਵੀ ਚਾਹੀਦਾ ਉਹ ਗਲਤ ਪ੍ਰਚਾਰ ਤੋਂ ਬਚਾਅ ਕਰਦੇ ਹੋਏ ਜਥੇਬੰਦੀ ਦੇ ਵਿਚਾਰਾਂ ਦੇ ਨਾਲ ਜੁੜੋ ਇੱਥੇ ਬੈਠੋ ਜਿੱਦੇ ਉਹ ਜਥੇਬੰਦੀ ਨਾਲ ਜੁੜ ਕੇ ਮੈਨੂੰ ਲੱਗਦਾ 5 ਦਿਨਾਂ ਦਾ ਮਸਲਾ ਉਹ ਹੱਲ ਕਰ ਲਾਂ ਕਰਾ ਲਾਂਗੇ। ਸੋ ਆਪਣੇ ਨਾਲ ਜ਼ਿਲ੍ਹਾ ਪ੍ਰਧਾਨ ਆ ਅਮਰਜੀਤ ਸਿੰਘ ਸੈਦੋਕੇ। ਪ੍ਰਧਾਨ ਫਿਰ ਇੱਥੇ ਕਿੰਨੇ ਦਿਨਾਂ ਤੋਂ ਬੈਠੇ ਆ ਕਿਸਾਨ, ਥੋੜ੍ਹੀ ਜਿਹੀ ਗੱਲ ਆ, ਨਿਸ਼ਾਨੀਆਂ ਲੱਗ ਗਈਆਂ ਸੀ, ਰਾਜ਼ੀਨਾਮਾ ਵੀ ਹੋ ਗਈ, ਫੈਸਲੇ ਵੀ ਹੋ ਗਏ, ਰਾਤੇ ਰਾਤ ਫਿਰ ਬਦਲ ਜਾਂਦੇ, ਕਿਵੇਂ ਦੇਖਦੇ ਹੋ? ਸਾਰਿਆਂ ਤੋਂ ਪਹਿਲਾਂ ਮੈਂ D5 ਚੈਨਲ ਪੰਜਾਬੀ 'ਤੇ ਜਿੰਨੇ ਵੀ ਸਰੋਤੇ ਦੇਖ ਰਹੇ ਆ ਚਾਹੇ ਸਾਡੇ ਦਰਸ਼ਕ ਵੀਰ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਲਗਾਤਾਰ ਦੱਸਿਆ ਪ੍ਰਧਾਨ ਜੀ ਨੇ ਵੀ ਕਿ 77 ਦਿਨ ਹੋ ਗਏ ਬੈਠਿਆਂ ਨੂੰ, ਪਰ ਜਿਹੜਾ ਭਰਮ ਪਾਲੀ ਬੈਠੀਆਂ ਇੱਥੋਂ ਦੀਆਂ ਸਰਕਾਰਾਂ ਅਤੇ ਇੱਥੋਂ ਦੇ ਜਣਦੇ ਸਾਧ ਕਿ ਅਸੀਂ ਇਹ ਲੜਾ ਲੜੂ ਕੇ ਠਾ ਦਿਆਂਗੇ, ਸਾਡੇ ਪਿਆਰੇ ਲੋਕ ਆ ਜਿਹੜੇ ਉਹ ਆਏ ਆ ਕੱਲ੍ਹ ਪਰਸੋਂ ਉੱਥੇ, ਬਹੁਤ ਵਧੀਆ ਉਹਨਾਂ ਦੀ ਮੰਗ ਆ ਕਿ ਸੂਏ ਨੂੰ ਪੱਕਾ ਕੀਤਾ ਜਾਵੇ ਜਿਹੜੀ ਮੰਗ ਸਾਡੀ ਸੀ, ਪਰ ਸਾਡੀ ਮੰਗ ਜਿਹੜੀ 77 ਦਿਨਾਂ ਤੋਂ ਉਹ ਸਹੀ ਦਿਸ਼ਾ 'ਤੇ ਬਣਾਇਆ ਜਾਵੇ। ਜਾਣਦੀ ਕੱਲ੍ਹ ਸਾਡੀ DC ਨਾਲ ਮੀਟਿੰਗ ਸੀ ਇਸ ਵਿਸ਼ੇ 'ਤੇ, ਕੱਲ੍ਹ ਦੱਸਿਆ ਗਿਆ ਸਾਨੂੰ ਸਮਝ ਹੀ ਕੱਲ੍ਹ ਪਈ ਹੈ ਕਿ ਜੀ ਸਾਡੇ ਕੋਲ 8 ਫੁੱਟ ਦੀ ਮਨਜ਼ੂਰੀ ਆ। ਅਸੀਂ ਕਿਹਾ ਜੀ 77 ਦਿਨ ਹੋ ਗਏ, DC ਸਾਹਿਬ ਤੁਸੀਂ ਲੱਕ ਦੇ ਮਾਲਕ ਹੋ ਅਤੇ ਕਿਉਂ ਨਾ ਸਾਨੂੰ ਇਹ 8 ਫੁੱਟ ਵਾਲੀ ਮਨਜ਼ੂਰੀ ਦਿਖਾਤੀ, ਅਸੀਂ ਐਡੇ ਪਾਗਲ ਤਾਂ ਨਹੀਂ? ਇੱਕ ਜਥੇਬੰਦੀ ਭਾਰਤੀ ਕਿਸਾਨ ਨੂੰ ਏਕਤਾ ਉਗਰਾਹ ਹਾਂ, ਅੱਜ ਵਿਰੋਧੀ ਧਿਰ ਦਾ ਰੋਲ ਅਦਾ ਕਰ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਨਾ ਅਕਾਲੀਆਂ ਦੇ ਪੱਲੇ ਆ ਟੱਕਾ ਅਤੇ ਨਾ ਕਾਂਗਰਸੀਆਂ ਦੇ ਪੱਲੇ ਆ, ਉਹ ਤਾਂ ਤੁਸੀਂ ਦੇਖ ਹੀ ਲਿਆ ਹੋਊਗਾ ਵੀ ਹੁਣ ਇਕੱਠੇ ਰਲ ਕੇ ਕਿਵੇਂ ਜੱਫੀਆਂ ਪਾਈ ਜਾਂਦੇ ਆ, ਹੈ ਖੁੰਡੇ ਨੂੰ ਮੀਣਾ ਜਿਹੜਾ ਉਹ ਮਿਲਦੇ ਆ ਇੱਕ ਦੂਜੇ ਨਾਲ ਗਾਲਾਂ ਕੱਢਣ ਵਾਲੇ, ਹਾਂ ਕੱਢਣ ਵਾਲੇ ਜੱਫੀਆਂ ਪਾ ਰਹੇ ਆ, ਸਮਗਲਾਰਾਂ ਨੂੰ ਲੱਦਣ ਵਾਲੇ ਇੱਕ ਦੂਜੇ ਨੂੰ, ਦੋਨੇ ਜੇਲ੍ਹ ਕੱਟ ਕੇ ਆਏ ਆ, ਉਹ ਸਾਡੀ ਰੀਸ ਕਰਦੇ ਆ, ਉਹ ਅਸੀਂ ਦੁੱਧ ਧੋਤੇ, ਅਸੀਂ ਜਿਹੜੇ ਸਾਡੇ ਲੋਕ ਆਏ ਇੱਥੇ ਪਿਆਰੇ ਲੋਕ ਬੈਠੇ ਆ ਸਾਡੇ 3-4 ਪਿੰਡਾਂ ਦੇ, ਬਹੁਤ ਵਧੀਆ ਉਹਨਾਂ ਦੀ ਮੰਗ ਆ, ਮੈਂ ਆਇਆ ਉਹਨਾਂ ਦੇ ਕੋਲ ਹੀ ਆਇਆ ਹੁਣ ਅਤੇ ਬਹੁਤ ਵਧੀਆ ਉਹ ਬੈਠਿਆ, ਤਰੀਕਾ ਸਾਥੋਂ ਹੀ ਸਿੱਖਿਆ ਉਹਨਾਂ ਨੇ, ਸ਼ਾਂਤਮਈ ਆ, ਬਹੁਤ ਵਧੀਆ ਉੱਥੇ ਚਾਹ ਪਾਣੀ ਚੱਲੀ ਜਾਂਦਾ, ਉਹਨਾਂ ਦੀ ਵੀ ਮੰਗ ਇਹੀ ਆ ਵੀ ਪ੍ਰਧਾਨ ਜੀ ਨੂੰ ਪੱਕਾ ਕਰਾਉਣਾ, ਪਰ ਤੁਸੀਂ ਕਹਿੰਦਾ ਰੋੜਾ ਨਾ ਬਣੋ ਸਾਨੂੰ ਪੱਕਾ ਹੋ ਜਾਣ ਦਿਓ, ਅਸੀਂ ਵੀ ਆਖਿਆ ਵੀ ਠੀਕ ਆ ਪੱਕਾ ਕਰਾਉਣਾ ਚਾਹੀਦਾ, ਉਹ ਅਸੀਂ ਸਾਡੇ ਪਿਆਰੇ ਲੋਕਾਂ ਦੀ ਖਾਤਰ ਅਸੀਂ ਅੜਕੇ ਹਾਂ, ਜੇ ਕੋਈ ਕਹੇ ਕਿ ਨਾ ਵੀ ਰਾਜ ਸੀ ਤਾਕਤ ਦਾ ਚਾਹੇ ਸਾਡੇ ਕਿਸੇ ਸਾਧ ਦਾ ਦਬਾਅ, ਇਹ ਤੁਸੀਂ ਜਿਹੜੀ ਗੱਲ ਕੀਤੀ ਸੀ ਵੀ ਤੁਹਾਨੂੰ ਨਹੀਂ ਪ੍ਰਸ਼ਾਦਾ ਛਕਾਇਆ, ਤੁਹਾਨੂੰ ਨਹੀਂ ਕਿਤੇ ਪਾਣੀ ਪਿਆਇਆ, ਉਹ ਕਹਿੰਦਾ ਸਾਰਾ ਕੁਛ ਉਹ ਭਾਈ ਘਣੀਏ ਦੀ ਔਲਾਦ ਕਰਦੀ ਹੁੰਦੀ ਆ ਜਿਨ੍ਹਾਂ 'ਚੋਂ ਅਸੀਂ ਹਾਂ, ਇਹ ਤਾਂ ਮਸੰਦਾਂ ਵਾਲੇ ਲੈਣੇ 'ਚੋਂ ਆ ਜਿਹੜੇ ਗੁਰੂ ਸਾਹਿਬ ਨੇ ਉਹ ਕੜਾਹਾਂ 'ਚ ਪਾ ਪਾਓ ਵਾਲੇ ਸੀ, ਜਿਹੜਾ ਜੋਰੇ ਸਾਹਿਬ ਅੱਗੇ ਤਾਂ ਉਹਨਾਂ 'ਚੋਂ ਮਸੰਦਾਂ 'ਚੋਂ ਆ,
ਅਸੀਂ ਫਿਰ ਉਹ ਗੁਰੂ ਸਾਹਿਬਾਂ ਦੀ ਔਲਾਦ ਹੈ ਭਾਈ ਘਣੱਈਆ ਵਰਗੇ ਨਾ ਜਿਹੜੇ ਨੇ ਅਸੀਂ ਦੁਸ਼ਮਣਾਂ ਦੇ ਵੀ ਪੱਟੀਆਂ ਮੱਲਮ ਕਰਨ ਵਾਲੇ ਹਾਂ ਅਤੇ ਕਰੀਆਂ ਇਤਿਹਾਸ ਦੇ ਵਿੱਚ ਸਾਡਾ ਜਿੱਡਾ ਮਰਜ਼ੀ ਇਤਿਹਾਸ ਫਰੋਲ ਲਓ ਪਿਛਲਾ ਦੂਜੀ ਗੱਲ ਵੀ ਉਹ ਸਾਹ ਤੋਂ ਪੈਸੇ ਮੰਗਦੇ ਆ ਉਹ ਜਿਹੜੇ ਲੋਕ ਲੋਕਾਂ ਨੂੰ ਠੱਗਦੇ ਹੋਣ ਉਹ ਦਾਨ ਕਰਦੇ ਹੁੰਦੇ ਆ ਕਿਤੇ ਹੈਂ ਸਹੀ ਗੱਲ ਦੱਸੋ ਕਿੱਥੇ ਹਲ ਚਲਾਇਆ ਵਾ ਅਸੀਂ ਜਿਹੜੀ ਇੰਨੀ ਜਾਇਜਾਦ ਬਣਾ ਗਿਆ ਇੰਨੀ ਪ੍ਰਾਪਰਟੀ ਬਣਾ ਗਿਆ ਲੁਧਿਆਣੇ 'ਚ ਦਿੱਲੀ 'ਚ ਹੋਰ ਥਾਈਂ ਸਾਰਿਆਂ ਦਾ ਕੰਮ ਹੁੰਦਾ ਸਕੂਲ ਖੋਲ੍ਹਣੇ ਅਤੇ ਹਸਪਤਾਲ ਖੋਲ੍ਹਣੇ ਅਤੇ ਗਰੀਬ ਲੋਕਾਂ ਨੂੰ ਮਕਾਨ ਬਣਾ ਕੇ ਦੇਣੇ ਸਾਰਿਆਂ ਦਾ ਕੰਮ ਤਾਂ ਆਹ ਹੁੰਦਾ ਅਤੇ ਸਾਡੇ ਬਾਬਾ ਜੀ ਦਾ ਕੰਮ ਹੈ ਨਾਲ ਲੱਗਦੀ ਜ਼ਮੀਨ ਦੀ ਕੱਚੀ ਕਣਕ ਲਾਪਰ ਦਿਓ ਇਹ 'ਤੇ ਕਬਜ਼ਾ ਕਰ ਦਿਓ ਛੋਲੇ 'ਚੋਂ ਆਏ ਆ ਚਣੇ 'ਚੋਂ ਆ ਕੇ ਹਟੇ ਹਾਂ ਅਤੇ ਹੁਣ ਵੀ ਯਾਦ ਰੱਖ ਲਏ ਸਾਡੇ ਪਿਆਰੇ ਲੋਕਾਂ ਦੀ ਖਾਤਰ ਤਾਂ ਸਾਨੂੰ ਬੇਸ਼ੱਕ ਦੀ ਕੁਛ ਕਰਨਾ ਪੈ ਜੇ ਪਿੱਛੇ ਵੀ ਹਟਣਾ ਪੈ ਜੂ ਕੋਈ ਨਹੀਂ ਹਟ ਜਾਂਗੇ ਸਾਡੇ ਆਪਦੇ ਆ ਉਹ ਸਾਨੂੰ ਗੋਲਾਂ ਕੱਢ ਜਾਣਗੇ ਕੋਈ ਗੱਲ ਨਹੀਂ ਜੇ ਉਹ ਕਹਿਣਗੇ ਬਾਹਣ ਵਿੱਚ ਦੀ ਸੂਆ ਬਣਾਉਣਾ ਕਿਸਾਨਾਂ ਦੇ ਅਸੀਂ ਕਿਸਾਨਾਂ ਦੀ ਮਿਹਨਤ ਕਰ ਲਾਂਗੇ ਕੋਈ ਨਹੀਂ ਸਾਡੇ ਲੋਕ ਆ ਮੂਹਰਲੇ ਤਿੰਨਾਂ ਪਿੰਡਾਂ ਦੇ ਸਾਡੇ ਲੋਕ ਆ ਕੋਈ ਗੱਲ ਨਹੀਂ ਬਣਾ ਲਓ ਪਰ ਜੇ ਸਰਕਾਰ ਵਹਿਮ ਪਾਲੀ ਬੈਠੀ ਹੋਊਗੀ ਨਾ ਵੀ ਅਸੀਂ ਦਬਾਅ ਨਾ ਕਰ ਲਾਂਗੇ ਜਿੰਨਾ ਸਾਨੂੰ ਦੱਬੋਗੇ ਉਨਾ ਉੱਠਾਂਗੇ ਸਾਡਾ ਇਤਿਹਾਸ ਫਰੋਲ ਲਓ ਸਾਡੇ ਉਹ ਮਹਾਨ ਸ਼ਹੀਦ ਸਾਧੂ ਸਿੰਘ ਤਖਤ ਪ੍ਰਾਰਕਿਆਂ ਨੇ ਆਬਾਦਕਾਰ ਜ਼ਮੀਨਾਂ ਨੂੰ ਕਿਸਾਨਾਂ ਦੇ ਮਾਲਕੀ ਹੱਕ ਦਵਾਉਣ ਲਈ ਸ਼ੀਸ ਲਾਇਆ ਅਸੀਂ ਉਹਨਾਂ ਦੇ ਵਰੋਸ ਆਏ ਹਾਂ ਉਹਨਾਂ ਦੀਆਂ ਅਸੀਂ ਦਿੱਤੀਆਂ ਹੋਈਆਂ ਗੱਲਾਂ 'ਤੇ ਪਹਿਰਾ ਦੇ ਰਹੇ ਹਾਂ ਉਹ ਸਾਡੇ ਲੋਕ ਬੈਠੇ ਕੋਈ ਗੱਲ ਨਹੀਂ ਜਿੱਥੋਂ ਦੀ ਕਹਿੰਦੇ ਅਸੀਂ ਉੱਥੋਂ ਦੀ ਬਣਵਾ ਦੇਵਾਂਗੇ ਉਹਨਾਂ ਨਾਲ ਸਹਿਮਤ ਹੈ ਉਹਨਾਂ ਦੇ ਧਰਨੇ 'ਚ ਵੀ ਬੈਠ ਜਾਵਾਂਗੇ ਉਹ ਸਾਡੇ ਨਾਲ ਵੀ ਬੈਠ ਜਾਣਗੇ ਇਕੱਠੇ ਹੀ ਰਹਿਣਾ ਪਰ ਇਹ ਭਰਮ ਆਪਦਾ ਦੂਰ ਚੱਕ ਦੇਣ ਸਾਧ ਲੈਣਾ ਅਤੇ ਇਹ ਇੱਕ ਗੱਲ ਆ ਇਸ ਵੀ ਸਾਧ ਤਾਂ ਕਹਿ ਰਿਹਾ ਵੀ ਮੇਰਾ ਤਾਂ ਕੋਈ ਰੋਲ ਹੀ ਨਹੀਂ ਉੱਥੇ ਉਹ ਬਾਬਾ ਜੀ ਤੂੰ ਤਾਂ ਸਕੂਲ 'ਚ ਹੀ ਨਹੀਂ ਪੜ੍ਹਿਆ ਕਿਤੇ ਸਾਡੀ ਪੜ੍ਹਾਈ ਰੋਜ਼ ਐਸੇ ਹੁੰਦੀ ਆ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਸਿਆਸਤ ਕਰਦੇ ਹਾਂ ਜਿਹੜਾ ਮੈਂ ਕਹਿ ਕੇ ਰਹਿਣਾ ਵਿਰੋਧੀ ਧਿਰ ਦਾ ਰੋਲ ਕਰਦਾ ਕਰਦੇ ਹਾਂ ਉਹਨਾਂ 'ਚੋਂ ਹਾਂ ਅਸੀਂ ਅਸੀਂ ਮੂੰਹ 'ਚ ਉਂਗਲੀ ਪਵਾ ਦਿੰਦੇ ਹਾਂ ਵੱਡੇ ਵੱਡੇ ਮੰਤਰੀਆਂ ਦੇ ਜਦੋਂ ਗੱਲ ਕਹਿੰਦੇ ਹਾਂ ਸਾਡੇ ਝੰਡਾ ਸਿੰਘ ਜੀ ਆਮ ਹੀ ਗੱਲ ਕਹਿੰਦੇ ਹੁੰਦੇ ਆ ਕਿ ਪਿਆਰੇ ਲੋਕੋ ਮੈਦਾਨ 'ਚ ਤਾਂ ਤੁਸੀਂ ਨਾ ਹਾਰਨ ਦਿਓ ਅਤੇ ਟੇਬਲ 'ਤੇ ਅਸੀਂ ਨਹੀਂ ਹਾਰਦੇ ਅੱਜ ਤੱਕ ਅਨਪੜ੍ਹ ਆ ਕੋਰਾ ਪਰ ਸਾਡਾ ਇੱਧਰ ਉਹਦੀ PhD ਕੀਤੀ ਵੀ ਆ ਅਤੇ ਉਹਨਾਂ ਤੋਂ ਅਸੀਂ ਸਿੱਖਦੇ ਹਾਂ ਸਾਰਾ ਕੁਛ ਰੋਜ਼ ਗੱਲਾਂ ਕਰਨੀਆਂ ਕਿਵੇਂ ਲੋਕਾਂ ਨਾਲ ਵਿਚਰਨਾ ਕਿਵੇਂ ਦੁਸ਼ਮਣ ਨਾਲ ਵਿਚਰਨਾ ਇਹ ਸਾਡੀ ਦੁਸ਼ਮਣ ਦੀ ਕੈਟਾਗਰੀ 'ਚੋਂ ਸਾਧ ਲੈਣਾ ਅਤੇ ਸਾਡੀਆਂ ਰਾਜਨੀਤਿਕ ਲੋਕ ਅਤੇ ਇਹ ਸਾਡੇ ਪਿਆਰੇ ਲੋਕ ਆ ਇਹ ਸਾਡੇ ਪਹਿਲਾਂ ਸਿਰ 'ਤੇ ਜੁੱਤੀਆਂ ਮਰ ਜਾਣ ਕੋਈ ਗੁੱਸਾ ਨਹੀਂ ਇਹਨਾਂ ਦਾ ਬਣਾਵਾਂਗੇ ਸੂਆ ਸਹੀ ਦਿਸ਼ਾ 'ਚ ਬਣਾਵਾਂਗੇ ਸਾਡੀ ਲੜਾਈ ਉਨਾ ਚਿਰ ਜਾਰੀ ਆ ਜਿੰਨਾ ਚਿਰ ਰੱਸੀ ਨਾਲ ਰੱਸੀ ਮਿਲਾ ਕੇ ਪੁਲ ਤੋਂ ਪੁਲ ਤਾਂ ਹੀ ਸਿੱਧੀ ਸੜਕ ਨਹੀਂ ਬਣਦੀ ਮੁੱਖ ਮੰਤਰੀ ਦੇ ਪਿਓ ਦਾ ਨਹੀਂ ਇਹ ਦੇਸ਼ ਜਿਹੜਾ ਮਨਜ਼ੂਰੀ ਦੇ ਗਿਆ ਉੱਥੇ ਬੈਠਾ ਹੀ ਉਹ ਅੱਜ ਨਹੀਂ ਲੜਾਈ ਜਿਉਂ ਤੱਕ ਇਸ ਦੁਨੀਆ 'ਤੇ ਆ ਉਦੋਂ ਤੱਕ ਲੜਾਂਗੇ ਇਹ ਲੜਾਈ ਅਤੇ ਜਿਹੜੀ ਪੈਸਿਆਂ ਵਾਲੀ ਗੱਲ ਕਰਦੇ ਆ ਕਿ ਪੈਸੇ ਦੇਣ ਦੇ ਬਾਰੇ ਅਸੀਂ ਚਿੱਟੇ ਦੁੱਧ ਧੋਤੇ ਹਾਂ ਜੇ ਕੋਈ 1 ਰੁਪਈਏ ਦਾ ਵੀ ਕਰਦੇ ਵੀ ਇਹ ਇਹ ਤਰ੍ਹਾਂ ਹੈ ਉਦੋਂ ਅਸੀਂ ਦੇਣਦਾਰ ਹੋਵਾਂਗੇ ਇਹਨਾਂ ਲੋਕਾਂ ਦੀ ਕਚਹਿਰੀ ਵਿੱਚ ਖੜ ਕੇ ਆਪਦਾ ਮੂੰਹ ਆਪ ਕਾਲਾ ਕਰਾਂਗੇ ਐਂ ਨਹੀਂ ਵੀ ਅਸੀਂ ਕਿਸੇ ਨੂੰ ਦੋਸ਼ ਦੇਵਾਂਗੇ ਪਰ ਇਹਨਾਂ ਵਾਂਗੂ ਨਹੀਂ ਲੋਕਾਂ ਵੱਲੋਂ ਵੀ ਮੂੰਹੋਂ ਰਾਮ ਬਗਲ ਵਿੱਚ ਛੁਰੀ ਬਾਣੀ ਪੜ੍ਹਨੀ ਆ ਹੱਕ ਪਰਾਇਆ ਨਾਨਕਾ ਕੌਡੀ ਬਦਲੇ ਜਾਏ ਅਤੇ ਮਹਾਂਪੁਰਸ਼ੋ ਜਿਹੜੇ ਉਹ 6 ਫੁੱਟ ਜਗਲਾਤ ਮਹਿਕਮਾ ਦਰਖਤ ਲਾਉਣ ਨੂੰ ਥਾਂ ਛੱਡਦਾ ਹੁੰਦਾ ਉਹ ਜਿਹਦਾ ਬਾਹੀ ਹੋ ਰਹੀ ਆ ਆਪਣੀ ਕੌਡੀ ਬਦਲੇ ਵਾਲਾ ਕਿਹੜੀ ਗੱਲ ਹੈ ਇੱਥੇ ਜਿਹੜੀ ਬਾਣੀ ਨੂੰ ਰੋਜ਼ ਅਸੀਂ ਪੜ੍ਹਦੇ ਹਾਂ ਸੁਬਹਾ ਸ਼ਾਮ ਉਹਦਾ ਆਸਰਾ ਲੈਂਦੇ ਹਾਂ ਉਹ ਘੱਟ ਤੋਂ ਘੱਟ ਉਹਦਾ ਤਾਂ ਖਿਆਲ ਰੱਖ ਲਓ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਮਾਲਕੀ ਹੱਕ ਲੈ ਕੇ ਦਿੱਤੇ ਆ ਸਾਨੂੰ ਜੇ ਜੱਟ ਦੀ ਕੋਈ ਵੱਟ ਵੱਢ ਜੇ ਗਲ ਵੱਢਣ ਤੱਕ ਜਾਂਦੇ ਹਾਂ ਅਸੀਂ ਪਰ ਅੱਜ ਅਸੀਂ ਉਹ ਸਬਰਾਂ ਦੇ ਘੁੱਟ ਭਰ ਕੇ ਤਾਂ ਬੈਠੇ ਹਾਂ ਕਿ ਸਾਡੇ ਪਿਆਰੇ ਲੋਕ ਆ ਉਹ ਜੇ ਬਾਬਾ ਜੀ ਹੁੰਦੇ ਚਾਹੇ ਪ੍ਰਸ਼ਾਸਨ ਹੁੰਦਾ ਅਸੀਂ ਸਿੱਧੀ ਟੱਕਰ ਲੈਂਦੇ ਉਹਦੇ ਰੋਡ ਰੋਕਣ ਵਾਲੇ ਦਿਨ ਵੀ ਜਿਹਦੇ ਜੇਬ ਸੀ ਘੇਰੀ ਆ ਠੀਕ ਆ ਬੰਦ ਗੱਡੀ 'ਚ ਹਥਿਆਰ ਵੀ ਲੈ ਕੇ ਆਏ ਆ ਦੂਜੇ ਵੀ ਆਏ ਉੱਧਰੋਂ ਉਹ ਹੱਲਾ ਬੋਲਣ ਉਸੇ ਸਮਝ ਕੇ ਇੱਕ ਸਿਆਸਤ ਵਰਤੀ ਅਸੀਂ ਵੀ ਅਸੀਂ ਸਰਕਾਰ ਨਾਲ ਵੀ ਲੜ ਸਕਦੇ ਹਾਂ ਅਸੀਂ ਰਾਜਨੀਤਿਕ ਲੋਕਾਂ ਨਾਲ ਵੀ ਲੜ ਸਕਦੇ ਹਾਂ ਪਰ ਆ ਸਾਡੇ ਘਰਾਂ ਦੇ ਹੀ ਆ ਹੁਣ ਬਾਬਾ ਜੀ ਦੇ ਇਹ ਕੋਈ ਗੱਲ ਨਹੀਂ ਸੇਵਕ ਆ ਇਹਨਾਂ ਦੇ ਸੰਗੀ ਆ ਇਹਨਾਂ ਦੇ ਆਉਂਦੇ ਜਾਂਦੇ ਆ ਉਹਨਾਂ ਦੇ ਆਖੇ ਲੱਗਦੇ ਆ ਅਤੇ ਕੋਈ ਗੱਲ ਨਹੀਂ ਅੱਜ ਆਪਾਂ ਪਿੱਛੇ ਹਟ ਜਾਓ ਕਿਉਂਕਿ ਸਾਡੇ ਘੋਲਾਂ ਦੇ ਸਟੈਪ ਹੁੰਦੇ ਆ ਕਈ ਵਾਰੀ ਅਸੀਂ 2 ਕਰਮਾਂ ਪਿੱਛੇ ਵੀ ਹਟਦੇ ਹੁੰਦੇ ਹਾਂ 4 ਕਰਮਾਂ ਗਾਹਾਂ ਵੀ ਪੜ੍ਹਦੇ ਹੁੰਦੇ ਜਿਵੇਂ ਮੋਦੀ ਦੇ ਮਨ 'ਚੋਂ ਉਹ ਕੱਢ ਕੇ ਆਇਆ ਨਾ ਕਾਲੇ ਕਾਨੂੰਨ ਵਾਲਾ 26 ਤਰੀਕ ਨੂੰ ਉਹਨੇ ਤਾਂ ਭਰਮ ਪਾਲ ਲਿਆ ਸੀ ਵੀ ਹੁਣ ਤਾਂ ਖੰਡਿਆ ਦਿੰਦਾ ਇਹ ਅਤੇ ਸਾਡੇ ਲੋਕਾਂ ਨੇ ਸਾਨੂੰ ਬਹੁਤ ਕੁਛ ਬੋਲਿਆ ਜਰਿਆ ਸੀਨੇ 'ਤੇ ਤੋ ਪੱਥਰ ਧਰ ਕੇ ਵੀ ਸਾਡੇ ਹੀ ਆ ਯਾਰ ਕੋਈ ਗੱਲ ਨਹੀਂ ਕਹਿ ਲੈਣ ਦਿਓ ਅਤੇ ਉਹ ਅੱਜ ਕਰਕੇ ਦਿਖਾਇਆ ਹਕੀਕਤ ਜਾਂ ਨਹੀਂ ਅੱਜ ਦੁਨੀਆ ਭਰ 'ਚ ਕਿ ਕਾਲੇ ਕਾਨੂੰਨ ਜੇ ਰੱਦ ਕਰਾਏ ਆ ਤਾਂ ਪੰਜਾਬ ਦੇ ਕਿਸਾਨਾਂ ਨੇ ਅੱਗੇ ਲੱਗੇ ਅਤੇ ਸਾਰੇ ਭਾਰਤ ਦੇ ਕਿਸਾਨਾਂ ਨੂੰ ਨਾਲ ਲਾ ਕੇ ਕਾਲੇ ਕਾਨੂੰਨ ਰੱਦ ਕਰਾਏ ਆ ਇੱਕੋ ਹੀ ਆਹ 24 ਵਾਲਾ ਹੁਣ ਮੂਹਰੇ ਘੋਲ ਵਿੱਢ ਰਹੇ ਹਾਂ ਜਿਹੜੀਆਂ ਮੰਗਾਂ ਰਹਿੰਦੀਆਂ ਉਹ ਦਿੱਲੀ ਦੀ ਧਰਤੀ 'ਤੇ ਵਿੱਢ ਲਏ ਕਿਤੇ ਵਿੱਢ ਲਏ
ਉਹ ਹੋ ਜਾਂਦੀ ਨਾਲ ਦੀ ਨਾਲ ਉਹ ਐਮ ਐਸ ਪੀ ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਪੀੜਤ ਜਿਹੜੇ ਸ਼ਹੀਦ ਹੋਇਆ ਚਾਰ ਕਿਸਾਨ ਪੰਜਵਾਂ ਪੱਤਰਕਾਰ ਉਹਨਾਂ ਦਾ ਚਾਹੇ ਸਾਡੇ ਪੁਲਿਸ ਕੇਸ ਆ ਸਾਡੇ 'ਤੇ ਚਾਹੇ ਬੁਢਾਪਾ ਪੈਨਸ਼ਨ ਲਵਾਉਣੀ ਆ ਜਿਹੜੇ ਕਿਰਤ ਕਰਦੇ ਲੋਕ ਆ ਚਾਹੇ ਸਾਡੇ ਉਹ ਜਿਹੜੇ ਦੀ ਜਿਹੜਾ ਬੀਮਾ ਫਸਲਾਂ ਦਾ ਉਹ ਆ ਕਰਜ਼ੇ ਨੂੰ ਮੁੱਢੋਂ ਰੱਦ ਕਰਾਉਣਾ ਇੱਕ ਨੀਤੀ ਬਣਵਾਉਣੀ ਆ ਇਹ ਸਰਕਾਰ ਦੇ ਗਲ 'ਤੇ ਗੋਡਾ ਰਖਾ ਕੇ ਕਰਾਵਾਂਗੇ ਇਹਨਾਂ ਤਾਂ ਹੁਣ ਵੋਟਾਂ ਮੰਗਣੀਆਂ ਇਹਨਾਂ ਦੀ ਭੁਰਨੀ ਆ ਸਾਡੀ ਹਰੀ ਹੋਣੀ ਆ ਆ 24 'ਚ ਉਹਦੀ ਤਿਆਰੀ 'ਚ ਲੱਗੇ ਹੋਏ ਹਾਂ ਅਤੇ ਇਹ ਸੂਏ ਸੂਏ ਵਾਲੀਆਂ ਤਾਂ ਛੋਟੀਆਂ ਗੱਲਾਂ ਤਾਂ ਹੱਲ ਹੋਈਆਂ ਪਈਆਂ ਹੁੰਦੀਆਂ ਕੋਈ ਚੱਕਰ ਨਹੀਂ ਪੱਕਾ ਬਣਾ ਕੇ ਕਿਹੜਾ ਢਾਉਂਦੇ ਨਹੀਂ ਹੁੰਦੇ 20 ਥਾਈਂ ਢਵਾਏ ਆ ਅੱਗੇ ਕਿਹੜਾ ਢਵਾਏ ਨਹੀਂ ਤੂੰ ਪੱਕਾ ਬਣਾ ਕੇ ਜੀ ਲਾ ਲਾ ਹੈ ਕੋਈ ਨਹੀਂ ਜੇ ਸਾਡੇ 'ਚ ਦਮ ਹੋਇਆ ਸੀ ਪੱਕਾ ਵੀ ਢਵਾ ਦਿੰਦੇ ਹੁੰਦੇ ਹਾਂ ਪਰ ਪਿਆਰੇ ਲੋਕਾਂ ਨਾਲ ਨਹੀਂ ਅਸੀਂ ਆਪਦਿਆਂ ਨਾਲ ਲੜਦੇ ਇਹ ਭਰਮ ਆ ਜਿਹੜਾ ਇਹ ਦਿਲ 'ਚੋਂ ਕੱਢ ਦਿਓ ਸਾਥ ਲੈਣਾ ਅਤੇ ਇੱਥੋਂ ਦਾ ਪ੍ਰਸ਼ਾਸਨ ਇੱਥੋਂ ਦੇ ਰਾਜਨੀਤਿਕ ਲੋਕ ਕੋਈ ਨਹੀਂ ਆਉਂਗੇ ਤਾਂ ਪਿੰਡਾਂ 'ਚ ਹੀ ਮੁੜ ਕੇ ਵੀ ਉਹ ਭਾਜਪਾ ਵਾਲਿਆਂ ਤੋਂ ਪੁੱਛ ਲਓ ਵੀ ਮਰੋਟਲੀ ਗਿੱਦੜਵਹੇ ਲਈ ਕੀ ਹੁੰਦਾ ਹੁੰਦਾ ਜਦੋਂ ਲੋਕ ਇਕੱਠੇ ਹੋ ਕੇ ਉਹਨਾਂ ਨੂੰ ਸਮਝ ਪੈ ਜਾਂਦੀ ਹੁੰਦੀ ਆ ਹੈਂ ਉਹ ਅਸੀਂ ਦੱਸ ਵੀ ਦਿੰਦੇ ਹੁੰਦੇ ਹਾਂ ਵੀ ਕਿਹੜੇ ਕੱਪੜੇ ਤੁਸੀਂ ਥੱਲੇ ਪਾਉਂਦੇ ਹਾਂ ਕਿਹੜੇ ਨਹੀਂ ਪਾਉਂਦੇ ਉਹ ਤੁਹਾਡੇ ਮੂਹਰੇ ਹੀ ਆ ਸੋ ਇਹ ਅਸੀਂ ਲੜਾਈ ਆ ਜਿਹੜੀ ਹਰ ਹਾਲਤ 'ਚ ਜਿੱਤਾਂਗੇ ਜਿੰਨੇ ਮਰਜ਼ੀ ਸਾਨੂੰ ਸਮਾਂ ਲੱਗ ਜੇ ਸਾਡਾ ਕੋਈ ਲਿਮਿਟ ਨਹੀਂ ਹੁੰਦੀ ਸਮੇਂ ਦੀ ਵੀ ਅਸੀਂ ਹੁਣੇ ਜਿੱਤਣਾ ਇਹ ਕੋਈ ਗੱਲ ਨਹੀਂ 10 ਸਾਲ 15 ਸਾਲ 20 ਸਾਲ ਲੱਗ ਜਾਣਗੇ ਕੋਈ ਚੱਕਰ ਨਹੀਂ ਲੜਾਈ ਆ ਜਿਹੜੀ ਸਾਡੀ ਐਂ ਲੜੀ ਜਾਣੀ ਆ ਸਹੀ ਜਗ੍ਹਾ 'ਚ ਸੂਆ ਬਣਾ ਕੇ ਰਹਾਂ ਠੀਕ ਹੈ ਸੋ ਦਰਸ਼ਕੋ ਜੇ ਦੇਖਿਆ ਜਾਵੇ ਇਹਨਾਂ ਨੇ ਕਿਹਾ ਕਿ ਉਹ ਕਿਸਾਨਾਂ ਦੇ ਨਾਲ ਜਿਹੜੇ ਆਮ ਘਰਾਂ ਦੇ ਲੋਕ ਆ ਉਹਨਾਂ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ ਸੋ ਅਸੀਂ ਜਿਹੜਾ ਹੈਗਾ ਸਹੀ ਜਗ੍ਹਾ ਦੇ ਉੱਤੇ ਸੂਆ ਬਣਾ ਕੇ ਹਟਾਂਗੇ ਕਹਿੰਦੇ ਜੇ ਪੱਕਾ ਵੀ ਕਰ ਲੈਣਗੇ ਲਾ ਜਾਣਗੇ ਚਾਰ ਇੱਟਾਂ ਕੋਈ ਗੱਲ ਨਹੀਂ ਸੀਮੈਂਟ ਪਾ ਲੈਣਗੇ ਪੱਕੇ ਵੀ ਢੋਆ ਕੇ ਸਹੀ ਹੋ ਜਾਂਦੇ ਆ ਦੁਬਾਰੇ ਜਿਵੇਂ ਪਹਿਲਾਂ ਹੀ ਬਾਬੇ ਨੇ ਉੱਥੇ ਪੱਕਾ ਬਣਾਇਆ ਸੀ ਹੁਣ ਦੁਬਾਰੇ ਬੰਦ ਹੈ ਅਤੇ ਕਹਿੰਦੇ ਉਦੋਂ ਵੀ ਪ੍ਰਧਾਨ ਜੀ ਕੀ ਕੋਈ ਗੱਲ ਹਾਂ ਜਿਹੜੀ ਹੁਣ ਅੱਜ ਅਸੀਂ ਮੀਟਿੰਗ ਕਰਕੇ ਇਹਦੀ ਰੂਪ ਰੇਖਾ ਬਦਲੀ ਹੈ ਦੁਕਾਨ ਇਸ ਸਾਰੇ ਜਿਹੜਾ ਹੁਣ ਇਹਨੂੰ ਜ਼ਿਲ੍ਹਾ ਡੀਲ ਕਰੂਗਾ ਜ਼ਿਲ੍ਹਾ ਕਮੇਟੀ ਵੱਲੋਂ ਇਹ ਘੋਲਾ ਜਿਹੜਾ ਹੁਣ ਲੜਿਆ ਜਾਣਾ ਲੋੜ ਪਈ ਤਾਂ ਸੂਬਾ ਵੀ ਆਊਗਾ ਸਾਡੇ ਨਾਲ ਭਰਾਤਰੀ ਜਥੇਬੰਦੀਆਂ ਵੀ ਆ ਸਾਡੇ ਨਾਲ ਉਹ ਲੱਗਣਗੀਆਂ ਹੁਣ ਜਾਣਦੀ ਅਸੀਂ ਇਹਨੂੰ ਘੋਲ ਨੂੰ ਜਾਣਦੀ ਥੋੜ੍ਹਾ ਜਿਹਾ ਤੇਜ਼ ਕਰਾਂਗੇ ਸਾਡੇ ਉਹ ਪਿਆਰੇ ਲੋਕਾਂ ਨੂੰ ਸਮਝਾ ਕੇ ਵੀ ਇਹ ਤੁਹਾਡੇ ਹੱਕ 'ਚ ਆ ਜਿੱਥੇ 2.5 ਫੁੱਟ ਪਾਣੀ ਆਉਣਾ ਸੀ ਇਹਦੀ ਕਿਉਂ ਪੜਸਾਲ ਆਉਣੀ ਸੀ ਵੀ ਫੁੱਟ ਕਿਉਂ ਆਉਂਦੀ ਰਹੀ ਉਹਦਾ ਦੋਸ਼ੀ ਕੌਣ ਆ ਉਹ ਲੋਕਾਂ ਸਾਹਮਣੇ ਨੰਗਾ ਕਰਾਂਗੇ ਇਹ ਲੋਕੋ ਅਸੀਂ ਜਿਹੜੀ 2.5 ਫੁੱਟ ਪੜਸਾਲ ਆ ਉਹ ਅਸੀਂ ਉਸ ਉੱਤੇ ਲੜਾਂਗੇ ਜੇ ਹੁਣ ਜਾਣੀ ਹਜੇ ਵੀ ਨਹੀਂ ਕਿਉਂਕਿ ਜੇ ਉਹਦਾ ਪਰਲੇ ਪਾਸੇ ਜਗ੍ਹਾ ਰੱਦ ਸਾਈਡ ਘੱਟ ਰਹਿਣੀ ਆ ਰੱਦ ਸਾਈਡ ਜੇ ਪਾਣੀ ਪੂਰਾ ਛੱਡਣਗੇ ਉਹ ਟੁੱਟੂਗਾ ਉਹਦੀ ਖਾਤਰ ਉਹ 8-9 ਫੁੱਟ ਪਟੜਾ ਚਾਹੀਦਾ ਕਿ ਨਾ 8.5 ਫੁੱਟ 'ਤੇ ਸਾਡਾ ਰਾਜੀਨਾਮਾ ਹੋਇਆ ਵਾ ਲਿਖਤੀ ਰੂਪ 'ਚ ਹੋਇਆ ਵਾ ਪਰ ਉੱਥੋਂ ਨਹਿਰੀ ਵਿਭਾਗ ਦਾ ਪ੍ਰਸ਼ਾਸਨ ਭੱਜਿਆ ਹੋਇਆ ਅਤੇ ਉਹ ਯਾਦ ਰੱਖ ਲਏ ਜਿਹੜੇ ਤਾਂ ਅਸੀਂ ਹਾਂ ਕਹਿੰਦੇ ਨੇ ਹੁੰਦੇ ਹਾਂ ਸਾਡੀ ਹਾਂ ਹੁੰਦੀ ਆ ਉਹ ਕਰਵਾਵਾਂਗੇ ਕੋਈ ਨਹੀਂ ਅੱਜ ਨਹੀਂ ਭੜਕ ਨਹੀਂ ਹੁਣ ਇਹਨੂੰ ਜ਼ਿਲ੍ਹਾ ਡੀਲ ਕਰੂਗਾ ਜ਼ਿਲ੍ਹਾ ਆਪਦੇ ਹਿਸਾਬ ਨਾਲ ਇਹਨੂੰ ਲੜੂਗਾ ਅਤੇ ਅੰਤ ਜਿੱਤ ਤੱਕ ਇਹਨੂੰ ਲੈ ਕੇ ਜਾਣਾ ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜੇ ਸੂਬਾ ਝੁਕਣਾ ਪੈ ਜੇ ਚਾਹੇ ਸਾਡੀਆਂ ਭਰਾਤਰੀ ਜਥੇਬੰਦੀਆਂ ਸਾਨੂੰ ਸੱਦਣੀਆਂ ਪੈ ਜਾਣ ਇਹ ਬਾਬੇ ਨੂੰ ਜਣਦੀ ਯਾਦ ਰੱਖ ਲਏ ਸਾਰੀ ਉਮਰ ਵੀ ਮੈਂ ਬੈਕ 'ਤੇ ਖੜ ਕੇ ਮੈਂ ਕਹੀ ਤਾਂ ਜਾਂਦਾ ਵੀ ਮੇਰਾ ਤਾਂ ਇਹਦੇ 'ਚ ਕੋਈ ਰੋਲ ਹੀ ਨਹੀਂ ਭਲਾ ਸੜਕ ਦੇ ਵਿਚਾਲੇ ਬਣਾ ਲੈਣਾ ਇਹ ਅਸੀਂ ਵੀ ਜਾਣਦੇ ਹਾਂ ਕਾਲੇ ਕਾਨੂੰਨ ਤਾਂ ਉਹ ਕਹਿੰਦਾ ਜ਼ਮੀਨ ਵਾਲਾ ਸ਼ਬਦ ਦਿਖਾਓ ਇੱਥੇ ਕਿੱਥੇ ਲਿਖਿਆ ਵੀ ਜ਼ਮੀਨ ਤੁਹਾਡੀ ਮੈਂ ਲੈਣੀ ਆ ਹੈਂ ਦੱਸਿਆ ਸੀਗਾ ਕਹਿੰਦਾ ਉਹਨੂੰ ਮੋਦੀ ਨੂੰ ਵੀ ਜ਼ਮੀਨ ਤੂੰ ਇਸ ਤਰੀਕੇ ਨਾਲ ਲੈਣੀ ਆ ਅਤੇ ਬਾਬਾ ਜੀ ਤੁਸੀਂ ਵੀ ਉਹੀ ਗੱਲਾਂ ਕਰ ਰਹੇ ਹਾਂ ਤੂੰ ਤਾਂ ਸਕੂਲ 'ਚ ਗਿਆ ਹੀ ਨਹੀਂ ਕਿਤੇ ਜਿਹੜੇ ਸਕੂਲ 'ਚ ਤੂੰ ਪੜ੍ਹਨ ਲੱਗਣਾ ਸੀ ਉੱਥੇ ਤਾਂ ਅਸੀਂ ਇੱਟਾਂ ਲਾਉਣੀਆਂ ਅਤੇ ਅਸੀਂ ਉਸ ਜਿਹੜੀਆਂ ਤੇਰੇ ਦਿਲ 'ਚ ਉਹ ਸਾਡੇ ਨੌਹਾਂ 'ਚ ਹੈ ਕੋਈ ਗੱਲ ਨਹੀਂ ਕਰ ਲਾਂਗੇ ਸੈੱਟ ਸਹੀ ਜਗ੍ਹਾ 'ਚ ਬਣਾਵਾਂਗੇ ਸੂਤ ਧਰ ਕੇ ਦੂਜੇ ਪੁਲ ਤਾਂ ਦੂਜੇ ਪੁਲ 'ਤੇ ਸੂਤ ਧਰ ਕੇ ਬਣੂੰਗਾ ਸੂਹਾ ਹੁਣ ਬਣ ਜੇ 10 ਸਾਲਾਂ ਨੂੰ ਬਣ ਜੇ 5 ਨੂੰ ਬਣ ਜੇ ਕਦੋਂ ਬਣ ਜੇ ਸੂਤ ਧਰ ਕੇ ਵਾਲੀ ਗੱਲ ਅੱਜ ਚੈਨਲ ਜ਼ਰੀਏ ਕਹਿੰਦੇ ਹਾਂ ਅਤੇ ਕਰਾ ਕੇ ਰਹਾਂਗੇ ਧੰਨਵਾਦ ਸੋ ਦਰਸ਼ਕੋ ਜਿਹੜਾ ਇਹ ਪਹਿਲਾਂ ਪਿੰਡ ਇਕਾਈ ਨੇ ਧਰਨਾ ਸ਼ੁਰੂ ਕੀਤਾ ਫਿਰ ਬਲਾਕ ਕੋਲੇ ਉੱਠ ਗਿਆ ਕਿਉਂਕਿ ਜਿਹੜੀ ਇਹ ਜਥੇਬੰਦੀ ਦਾ ਵਿਧਾਨ ਹੈ ਬੜੇ ਨਿਯਮਾਂ ਦੇ ਵਿੱਚ ਰਹਿ ਕੇ ਲੜਾਈ ਲੜਦੀ ਆ ਇਹ ਨਹੀਂ ਕਿ ਚੱਕ ਲਓ ਧਰ ਲਓ ਵਾਲਾ ਕੰਮ ਨਹੀਂ ਇਹ ਲਗਾਤਾਰ ਜਿਹੜਾ ਹੈਗਾ ਉਹ ਤਰ੍ਹਾਂ ਹਾਂਜੀ ਪ੍ਰਧਾਨ ਜੀ ਮੇਰਾ ਨਾਂ ਕੇਵਲ ਕ੍ਰਿਸ਼ਨ ਪਾਣੀ ਦਾ ਗ੍ਰਾਮ ਬਲਾਕ ਨਿਹਾਲ ਸਿੰਘ ਵਾਲੇ ਜਿਹੜੀ ਅਸਲ ਜਿਹੜੀ ਸਾਨੂੰ ਚਿੱਠੀਆਂ ਮਿਲੀਆਂ ਜੀ ਇਹ ਬਹੁਤ ਦੂਰੀਆਂ ਚਿੱਠੀਆਂ ਜੀ ਕਿਉਂਕਿ ਪੰਜਾਬ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਜਾਰੀ ਹੁੰਦਾ ਫਿਰ ਉਹ ਨੋਟੀਫਿਕੇਸ਼ਨ ਥੱਲੇ ਵਿਭਾਗ ਕੋਲ ਆਉਂਦਾ ਇੱਥੇ ਸਿਰਫ ਇਕੱਲਾ ਉਹਨਾਂ ਨੇ ਚਿੱਠੀ ਪੱਤਰ ਦੇ ਵਿੱਚ ਹੀ ਸਾਰਾ ਕੁਛ ਸਾਰਿਆ ਇਹ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਾ ਇਹਦੀ ਅਸੀਂ ਵਿਭਾਗੀ ਕਾਰਵਾਈ ਕਰਾਵਾਂਗੇ ਵੀ ਦੱਸੋ ਸਾਨੂੰ ਨੋਟੀਫਿਕੇਸ਼ਨ ਸੌ ਕਿਹੜਾ ਹੋਇਆ ਇੱਥੇ ਵੀ ਕਿਹੜਾ ਨੋਟੀਫਿਕੇਸ਼ਨ ਨੇ ਸੂਆ ਬਣਿਆ ਸੜਕ ਦਾ ਵੀ ਨੋਟੀਫਿਕੇਸ਼ਨ ਜਾਰੀ ਹੁੰਦਾ ਵੀ ਆਹ ਸੜਕ ਜੇ ਬਣਿਆ ਨੋਟੀਫਿਕੇਸ਼ਨ ਜਾਰੀ ਹੋਊਗਾ ਐਂ ਜਿਹੜਾ 37 ਲੱਖ ਉੱਤੇ ਜਾਂ ਕਰੋੜ ਰੁਪਏ ਜਾਰੀ ਹੋਇਆ ਸੀਗਾ ਉਹ ਵੀ ਅੱਜ ਤੱਕ ਉਹ ਵੀ ਪੜਤਾਲ ਕਰਾਵਾਂਗੇ ਵੀ ਸੂਆ ਉਹੀ ਖੱਪੋਲ ਖੜਾ ਉਹ ਕਿਹਨੇ ਖਾਧਾ ਪਏ ਜਾਣੀ ਇਹ ਵਿਭਾਗ ਵੀ ਨੰਗਾ ਹੋਊਗਾ ਸਾਰਾ ਪ੍ਰਧਾਨ ਜੀ
ਤੁਸੀਂ ਵੀ ਬਿਜਲੀ ਬੋਰਡ ਦੇ ਵਿੱਚ ਵੀ ਲੰਮਾ ਸੰਘਰਸ਼ ਲੜਦੇ ਰਹੇ ਉੱਥੇ ਵੀ ਤੁਸੀਂ ਜਥੇਬੰਦੀਆਂ 'ਚ ਕੰਮ ਕੀਤਾ ਉੱਧਰ ਵੀ ਬਿਜਲੀ ਬੋਰਡ ਦੇ ਕੁਝ ਮੁਲਾਜ਼ਮ ਰਿਟਾਇਰ ਪਰ ਇੱਕ ਐਂ ਵੀ ਕਹਿੰਦੇ ਆ ਕਹਿੰਦੇ ਵੀ ਜਿਹੜੇ ਪਟਿਆਂਜੇ ਵਾਲੇ ਆ ਬੋਦੀਆਂ ਵਾਲੇ ਬੈਠ ਦਿੰਦੇ ਹੁੰਦੇ ਬਾਬਾ ਕਹਿੰਦਾ ਮੇਰੇ ਕੋਲ ਰਿਕਾਰਡਿੰਗ ਆਈ ਆ 15 ਲੱਖ ਰੁਪਈਆ ਮੰਗਦੇ ਆ ਉਹ ਤੁਹਾਡੀ ਰਿਕਾਰਡਿੰਗ ਕੋਈ ਹੋਈ ਆ ਕਿਸੇ ਨਾਲ ਗੱਲ ਪੈਸਿਆਂ ਪੂਸਿਆਂ ਬਾਰੇ ਕਿ ਨਹੀਂ ਜਦ ਦੇਖੋ ਜੀ ਬਾਬਾ ਰਿਕਾਰਡਿੰਗ ਲਿਆ ਦੇਵੇ ਜੀ ਸਾਹਮਣੇ ਸਾਰਿਆਂ ਦੇ ਜੀ ਇਹ ਵੀ ਜਥੇਬੰਦੀ ਕੀ ਕਰ ਪਈ ਕਿ ਉਹਨੇ ਮੈਂ ਮੰਨੂੰਗਾ ਜੀ ਯਾਨੀ ਅੱਜ ਤੱਕ ਸਬੂਤ ਕਰ ਦੇ ਵੀ ਮੈਂ 38 ਸਾਲ ਬਿਜਲੀ ਬੋਰਡ ਸਰਵਿਸ ਕੀਤੀ ਹੈ ਜੀ 38 ਸਾਲ 'ਚ 1 ਰੁਪਈਆ ਵੀ ਕਿਥੋਂ ਲਿਆ ਹੋਵੇ ਸਾਰੀ ਸਾਲ ਦਾ ਕਿਸੇ ਵੀ ਕਿਸਾਨ ਕੋਲੋਂ 1 ਰੁਪਈਆ ਵੀ ਲਿਆ ਹੋਵੇ ਤਾਂ ਹਾਲਾਂਕਿ ਨੁਕਸਾਨ ਤਾਂ ਕਰਵਾਏ ਆ ਕਿਉਂਕਿ ਜੇ ਮੇਰੀ ਪ੍ਰਮੋਸ਼ਨ ਹੋਣੀ ਫਿਰ ਵੀ ਮੈਂ ਕਿ ਮੈਨੇ ਕਿਵਰਾਂ ਖਰਾਬ ਕਰ ਦੇਣੀਆਂ ਐਬਸੈਂਟਾਂ ਲਾ ਦੇਣੀਆਂ ਇੰਕਰੀਮੈਂਟਾਂ ਲਾਉਣੀਆਂ ਨੇਗੀਆਂ ਸੰਖਾਹ ਕੱਟ ਲੈਣੀ ਆ ਇਹੋ ਜਿਹਾ ਕੋਈ ਤਾਂ ਬਥੇਰਾ ਚਾਲ ਚੱਲੇ ਆ ਪਰ ਅੱਜ ਤੱਕ ਕੋਈ ਰੁਪਈਆ ਨਹੀਂ ਕਿਤੋਂ ਖਾਧਾ ਗਾ ਜੇ ਸਾਹਿਬ ਅੱਜ ਸਬੂਤ ਕਰ ਦੇਵੇ ਵੀ 15 ਲੱਖ ਰੁਪਈਆ ਜਾਂ ਕੋਈ ਗੱਲ ਹੋਈ ਸੀਗੀ ਅਸੀਂ ਜੇ ਜੋ ਸਜ਼ਾ ਮਿਲੂ ਝੱਲਣ ਨੂੰ ਤਿਆਰ ਹੋਵਾਂਗੇ ਜਿਹੜੀ ਅਗਲੀ ਗੱਲ ਹੈਗੀ ਆ ਮੇਰੀ ਵਿਭਾਗੀ ਕਾਰਵਾਈ ਦੀ ਗੱਲ ਹੈ ਇਹ ਅਸੀਂ ਇਹ ਛੱਡੇਗਾ ਨਹੀਂ ਖੜਾ ਕਿਸੇ ਦਾ ਵੀ ਕਿਉਂਕਿ ਉਦੋਂ ਦੀ ਪੰਜਾਬ ਸਰਕਾਰ ਨੇ ਵੀ ਜਿਹੜੀ ਅੱਜ ਵੀ ਇਹ ਕਹਿ ਰਹੇ ਆ ਬਿਆਨ ਕਿੱਡੇ ਕਿੱਡੇ ਦੇ ਰਹੇ ਆ ਆਮ ਆਦਮੀ ਪਾਰਟੀ ਵਾਲੇ ਵੀ ਅਸੀਂ ਸਾਰਾ ਕੁਝ ਵਾਪਸ ਕਰਵਾਵਾਂਗੇ ਜੋ ਦੱਬੇ ਵੇ ਹੈਗੇ ਆ ਇਹਦੇ ਵਿੱਚ ਇੱਕ ਚਿੱਠੀ ਲਿਖਿਆ ਹੋਇਆ ਵੀ ਜੋ ਲਗਾਤ ਵਿਭਾਗ ਹੈ ਉਹ ਜੋ ਦਰਖਤ ਵਿੱਚ ਖੜੇ ਸੀਗੇ ਵੀ ਉਹਨਾਂ ਦਾ ਵੀ ਜਿਹੜਾ ਹੈਗਾ ਉਹ ਜਾਰੀ ਕਰਕੇ ਉਹਨਾਂ ਨੂੰ ਜਿਹੜਾ ਨਿਲਾਮੀ ਹੋਊਗੀ 1 ਰੁਪਈਆ ਨਹੀਂ ਕਿਤੇ ਪਾਇਆ ਵੀ ਇੰਨੇ ਪੈਸੇ ਜਲਾ ਤੋਂ ਇਹ ਜਮ੍ਹਾਂ ਕਰਵਾਏ ਹੋਏ ਆ ਉਹ ਵੀ ਜਾਣੀ ਖਾਧੇ ਗਏ ਪਏ ਇਹਦੇ ਵਿੱਚੋਂ ਬਹੁਤ ਕੁਛ ਨਿਕਲਣਾ ਹੈਗਾ ਇਹਨੂੰ ਇਹ ਲੱਗਦਾ ਨਾ ਇਹ ਵਿੱਚੋਂ ਪੰਜਾਬ ਉੱਥੋਂ ਦੀ ਸਰਕਾਰਾਂ ਵੀ ਕਰਨਾ ਉਹਦਾ ਵਿਭਾਗ ਅਧਿਕਾਰੀਆਂ ਨੇ ਵੀ ਕਰਨਾ ਇਸ ਕਰਕੇ ਅਸੀਂ ਇਹਦੀ ਵਿਭਾਗੀ ਕਾਰਵਾਈ ਕਰਾਉਣ ਦੇ ਨਾਲ ਜ਼ੋਰ ਲਾਵਾਂਗੇ ਇੱਥੇ ਖੜਾ ਛੁੱਟਣਾ ਨਹੀਂ ਹੁਣ ਇਸ ਕਰਕੇ ਇਹ ਜਿਹੜਾ ਉਦੋਂ ਬਣਾਇਆ ਗਿਆ ਹੈਗਾ ਇਹ ਧੱਕੇ ਧੁੱਕੇ ਨਾਲ ਹੀ ਬਣਿਆ ਵਾ ਚਿੱਠੀ ਪੱਤਰ ਕੋਈ ਕਾਨੂੰਨੀ ਕਾਰਵਾਈ ਤਾਂ ਕੋਈ ਨਹੀਂ ਹੋਏਗੀ ਜੇ ਛੜ ਕੇ ਵੀ ਬਣੀ ਆ ਹੁਕਮਾਂ ਦੇ ਕਹਿੰਦਾ ਪੰਜਾਬ ਸਰਕਾਰ ਦੇ ਉਹਦਾ ਕੋਈ ਨੋਟੀਫਿਕੇਸ਼ਨ ਹੋ ਕੇ ਚਿੱਠੀ ਪੱਤਰ ਜਾਰੀ ਹੁੰਦਾ ਫਿਰ ਉਹ ਵਿਭਾਗ ਕੋਲ ਆਉਂਦਾ ਫਿਰ ਐਸਟੀਮੇਟ ਬਣਦਾ ਕੋਈ ਫਿਰ ਜਾ ਕੇ ਛੜਕ ਬਣਦੀ ਆ ਯਾਨੀ ਇਹ ਜਿਹਾ ਕੁਛ ਹੋਇਆ ਇਹ ਸੂਏ ਦੇ ਸਿਰ ਨੱਪੀ ਗਈ ਆ ਉਹ ਜਾਣੀ ਨਜਾਇਜ਼ ਕਬਜ਼ਾ ਹੈ ਅਸੀਂ ਅੱਜ ਵੀ ਉਹ ਗੱਲ ਕਹਿੰਦੇ ਹਾਂ ਸਾਡਾ ਛੜਕਣਾ ਕੋਈ ਮਤਲਬ ਨਹੀਂ ਲੋਕਾਂ ਛੜਕ ਪਟਾਉਣੀ ਆ ਜਾਂ ਗੇਟ ਪਾਸੇ ਕਰਾਉਣਾ ਅਸੀਂ ਤਾਂ ਕਹਿੰਦੇ ਜੋ ਕਾਨੂੰਨ ਵਿਭਾਗੀ ਕਾਰਵਾਈ ਕਰਾਉਣੀ ਹੈ ਸਰਕਾਰ ਤੋਂ ਕਰਾਉਣੀ ਹੈ ਨਹਿਰੀ ਵਿਭਾਗ ਤੋਂ ਕਰਾਉਣੀ ਪੰਜਾਬ ਸਰਕਾਰ ਤੋਂ ਕਰਾਉਣੀ ਹੈ ਇਹੀ ਸਾਡੀ ਮੰਗ ਹੈ ਬਾਕੀ ਗੱਲਾਂ ਸਾਰੇ ਸਾਡੇ ਸਾਥੀਆਂ ਨੇ ਸਾਫ ਕਰ ਦਿੱਤੀਆਂ ਹੈਗੀਆਂ ਇੰਨੀ ਗੱਲ ਜੀ ਸੋ ਦੇਖਿਆ ਜਾਵੇ ਇਹ ਕਹਿੰਦੇ ਜਿਹੜੇ ਵੱਡੇ ਘਪਲੇ ਹੋਏ ਆ ਉਹਨਾਂ ਦੇ ਉੱਤੇ ਵੀ ਲੋਕਾਂ ਨੂੰ ਵੀ ਜਾਗਰੂਕ ਕਰਾਂਗੇ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ ਸਿੱਧਾ ਕਹਿ ਦਿੱਤਾ ਜਾਂਦਾ ਵੀ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਇੰਨੀ ਰਕਮ ਜਾਰੀ ਕਰਤੀ ਅਤੇ ਆਹ ਸੜਕ ਬਣਨੀ ਜਾਂ ਆਹ ਸੂਆ ਇੱਥੋਂ ਪੱਕਾ ਹੋਣਾ ਸਿੱਧਾ ਵੀ ਸਰਕਾਰ ਦੇ ਹੁਕਮਾਂ ਅਨੁਸਾਰ ਨਾ ਕਿ ਕਾਨੂੰਨ ਮੁਤਾਬਕ ਇਹ ਵੀ ਦੋ ਗੱਲਾਂ ਹੁੰਦੀਆਂ ਇੱਕ ਕਿਸੇ ਨੇ ਐਲਾਨ ਕਰਤਾ ਮੁੱਖ ਮੰਤਰੀ ਨੇ ਕਹਿਤਾ ਪ੍ਰਧਾਨ ਮੰਤਰੀ ਨੇ ਕਹਿਤਾ ਉਹ ਤੁਰੰਤ ਲਾਗੂ ਹੋ ਗਿਆ ਅਤੇ ਇੱਕ ਕਾਨੂੰਨ ਮੁਤਾਬਕ ਹੁੰਦਾ ਦੋ ਤਰ੍ਹਾਂ ਨਾਲ ਇੱਥੇ ਸਾਰਾ ਸਿਆਸੀ ਪਹੁੰਚ ਨਾਲ ਹੋਇਆ ਇਹ ਕਹਿੰਦੇ ਇਕੱਲੀ ਇਕੱਲੀ ਗੱਲ ਨੰਗੀ ਕਰਾਂਗੇ ਅਤੇ ਜਿੱਤ ਟਾਈਮ ਲੱਗ ਸਕਦਾ ਜਿੱਤ ਪੱਕੀ ਲੜਨ ਵਾਲੇ ਲੋਕਾਂ ਦੀ ਕਿਸਾਨਾਂ ਦੀ ਹੋਵੇਗੀ ਅੱਗੇ ਵੀ ਅਪਡੇਟ ਦੇਵਾਂਗੇ ਬਣੇ ਰਹੋ ਕੈਮਰਾ ਪਰਸਨ ਰਮੇਸ਼ ਧਾਲੀਵਾਲ ਦੇ ਨਾਲ ਮੈਂ ਚਮਕੌਰ ਸਿੰਘ ਲੋਪੋ ਮੋਗਾ ਬਦਨੀ ਕਲਾ D5 ਚੈਨਲ ਪੰਜਾਬੀ ਤੇ ਹੋਵੇਗੀ ਭੱਖ ਦੇ ਮੁੱਦਿਆਂ ਦੀ ਗੱਲ ਸਿਆਸੀ ਪਾਰਟੀਆਂ ਨੂੰ ਕਰਾਂਗੇ ਸਵਾਲ ਤਾਂ ਕਿ ਲੋਕ ਮਸਲੇ ਹੋਣ ਹੱਲ 5 ਜੂਨ ਤੋਂ ਲੈ ਕੇ ਆ ਰਹੇ ਹਾਂ ਤੁਹਾਡੇ ਭਰੋਸੇ ਦੇ ਸਾਥੀ D5 ਚੈਨਲ ਪੰਜਾਬੀ ਤੇ ਪੰਜਾਬ ਡਿਬੇਟ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਸ਼ਾਮੀ 6 ਵਜੇ ਤੋਂ 7 ਵਜੇ ਤੱਕ ਵੇਖਣਾ ਨਾ ਭੁੱਲਣਾ ਪੰਜਾਬ ਡਿਬੇਟ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਖੁੱਲਾਂਗੇ ਅੰਦਰੂਨੀ ਰਾਜ ਬਣਾਂਗੇ ਬੁਲੰਦ ਆਵਾਜ਼ ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ
धरोहर, सेहत और संस्कृति की होगी बात। अब D5 चैनल हिंदी भी होगा सर। D5 चैनल पंजाबी, अपनी धरती अपने लोग। सत श्री अकाल जी, मैं हाँ कुलराज रंधावा ते तुसी वेख रहे हो D5 चैनल पंजाबी, जिहड़ा लॉन्च हो चुका है हुण कैनेडा विच।